शमादान। देश विदेश दे विच बैठे रेडियो पंजाब टुडे सुन रहे सारे स्रोतों का स्वागत है जी। मैं हाँ दलबीर सिंह बराड, हाजिर हाँ प्रोग्राम शमादान लैके। अज दिन है जी बुधवार, तो सितंबर महीने की 27 तरीक है। समा स्टूडियो की घड़ी मुताबक शाम के 6:30 का। तो तुसी इस वक्त रेडियो पंजाब टुडे के प्रोग्राम शमादान विच साडे नाल बठिंडा स्टूडियो तो लाइव जुड़े हुए हो। यह प्रोग्राम सोमवार तो लैके शुक्रवार तक हफ्ते के 5 दिन लाइव प्रसारित किया जाता है। तो हुण कुछ व्यापारक सुनेहे। सीनियर अटॉर्नी एमी गैल होना अमरीका की 1987 तो ला फर्म गैल एंड गैल असाइलम केसा की पैरवी करती आ रही है। इन्हों के यतना सदका हज़ार सिख असाइलम केसा के नाल अमरीकी नागरिक बन चुके हैं। पंजाबी हिंदी और उर्दू चुकी गैल एंड गैल लॉ फर्म रबता कायम कर सकते हो। इन्हों चीफ इमीग्रेसन कंसल्टेंट राजवीर सिंह और जिन्होंने 25 साल का तजर्बा, तो उन्होंने नंबर है जी 7186121188 7186121188। गैल एंड गैल ला फर्म का ऑफिस नंबर है जी 212-619-2859 2162-619-2859। तुसीं वधिया नवा घर जां बिजनेस बनाउणा जां एडिशन करवाउणी है तां वाशिंगटन स्टेट दे विच संपर्क करो गुरिंदर गरेवाल होरां दे नाल 206-941-5454 ते 206-941-5454। बुक कीपिंग, परसनल टैक्सेस, पेरोल एंड पेरोल टैक्सेस, स्टेट टैक्सेस, बिजनेस टैक्स दीआं सेवावां लैण दे लई इको इक तसली बख्श अदारा एक्यूरेट अकाउंट्स एंड टैक्सेस वाले बहिंदर सोल और लोकपाल सोल नाल 253-520-8886 से संपर्क कर सकते हो 253-520-8886। इन्हों का पता जी 24915-104 एवेन्यू साउथ ईस्ट कैंट वाशिंगटन 24915-104 एवेन्यू साउथ ईस्ट कैंट वाशिंगटन। तुसी इन्हां नाल बेझिझक पंजाबी विच भी गल कर सकते हो। टी ए मंडेरा का रीफ्रैश ट्रैवल प्लाजा ते फ्यूल कार्ड ना होने भी ट्रकरस लई वड्डी रिबेट। इस तों इलावा देसी घ्यो च बनिया पंजाबी खाना पंजाबी ढाबे ते खा सकते हो। इत्थे पिज़ा हट, KFC, फैट बर्गर ते होर फूड आउटलैट्स भी ने। तुसी इत्थे अपने बच्चों नूं नाल लिजा के भी आनंद माण सकते हो। वधेरे जानकारी लई संपर्क करो रवि गलेवाल जां सचिन मलिक होरां नूं 509-903-4627 ते 559-903-4627। लोकेशन है जी हाईवे 99 एग्जिट 144 एवेन्यू 7। सियाटल च वाशिंगटन फ्रेट सर्विस नू ऑनर ऑपरेटर दे ड्राइवर दी लोड है। चंगा बोनस दे नाल नाल कंपनी जिहड़ी है होर सहूलतां भी दिंदी है। एक बार संपर्क करो गुरविंदर धालीवाल होणा नाल 206-354-4060 206-354-4060 जां फिर जगदेव संधू होरां दे नाल 253-266-6924 253-266-6924। जी प्रोग्राम शमादान जिहड़ा है वह रात नूं इंडियन टाइम 10:30 तुसीं दुबारा भी सुन सकते हो मुड़ प्रसारण, ते कल नूं सवेरे इंडियन टाइम 5:30 भी तुसीं शाम दे सुन सकते हो 98149-10666 92164-10666 व्हाट्सएप कॉल ला के तुसीं प्रोग्राम च भी शिरकत कर सकते हो। ते साडे नाल ने मेरे सहयोगी सीनियर पत्रकार जसबीर सिंह जी पट्टी। पट्टी साहब सत श्री अकाल जी, स्वागत है प्रोग्राम शमादान च। शुक्रिया जी, मेरे वालों भी आप जी सारे स्रोतों से दर्शकों को सत श्री अकाल जी। पट्टी साहब, आप दे MLA ने कहिंदे SSP नूं घेर लिया। देखो आप दे MLA जी ते SSP तरतर दी पिछले कई दिनों तो खिचोतान चल रही है, लेकिन SSP कोई भी जवाब देने लई तैयार नहीं जी। SSP ये कहिंदे है भी मेरे तो पुछण दे बजाय कोई दोष किते ला रहा है ते बारे मेरे रिश्वत दे हिस्सेदार वध गए, रिश्वत लैण दे तरीके वध गए ने। हुण कोई भी पुलिस वाला जां अधिकारी सीधे रूप च रिश्वत लैंदा उहना आपणे का एजेंट रखे ने जिहड़े इहो जिहे काम करदे ने, ते ਉਹ ਏਜੰਟ ਵੀ ਇੰਨੇ ਕਿ ਭਰੋਸੇਮੰਦ ਤਰੀਕੇ ਨਾਲ ਕੰਮ ਕਰਦੇ ਕਿ ਅਗਲਾ ਕੋਈ ਸ਼ਿਕਾਇਤ ਕਰਨ ਜੋਗਾ ਬਣਿਆ ਰਹੇ ਜੀ। ਤੁਹਾਨੂੰ ਪਤਾ ਹੋਏਗਾ ਜਦੋਂ ਰੇਲਵੇ ਮੰਤਰੀ ਬਣੇ ਸੀ ਸਾਡੇ ਮਾਨਯੋਗ ਲਾਲੂ ਪ੍ਰਸਾਦ ਯਾਦਵ ਜੀ, ਤੇ ਉਹਨਾਂ ਨੇ ਪੈਸੇ ਨਹੀਂ ਜੋ ਕੱਕ ਲੈ ਸੀ, ਉਹਨਾਂ ਨੇ ਕਿਹਾ ਜੀ ਫਲਾਣਾ ਪਲਾਟ ਖਰੀਦ ਕੇ ਤੇ ਮੇਰੇ ਫਲਾਣੇ ਬੇਟੀ ਦੀ ਬੇਟੀ ਨੂੰ ਕਰਾ ਦਿਓ ਸਾਡੀ ਨੌਕਰੀ ਪੱਕੀ ਜੀ। ਜਿਹੋ ਜੇ ਉਹ ਪਲਾਟ ਜ਼ਮੀਨ ਖਰੀਦਦੇ ਸੀ ਉਹੋ ਜੇ ਉਹਨੂੰ ਨੌਕਰੀ ਦਿੱਤੀ ਜਾਂਦੀ ਸੀਗੀ, ਤੇ ਉਸ ਟਾਈਮ ਦੇ ਉੱਤੇ ਹੁਣ ਉਹ ਇਨਕੁਆਇਰੀਆਂ ਵੀ ਸ਼ੁਰੂ ਹੋਈਆਂ ਨੇ ਵੀ ਇਹ ਨੌਕਰੀ ਬਦਲ ਜ਼ਮੀਨ ਬਦਲੇ ਨੌਕਰੀ ਦਿੱਤੀ ਜਾਂਦੀ ਜੀ।
ਹੁਣ ਇੱਥੇ ਵੀ ਸਿਸਟਮ ਕੁਛ ਇਸ ਤਰ੍ਹਾਂ ਦਾ ਚੱਲੀ ਜਾ ਰਿਹਾ। ਬਹੁਤ ਸਾਰੇ ਪੁਲਿਸ ਅਧਿਕਾਰੀ ਜਿਹੜੇ ਉਹ ਪ੍ਰੋਪਰਟੀ ਡੀਲਰ ਬਣੇ ਜੀ, ਝਗੜੇ ਵਾਲੀਆਂ ਜ਼ਮੀਨਾਂ ਲਓ, ਉਹਨਾਂ ਤੇ ਕਬਜ਼ਾ ਕਰੋ ਤੇ ਫਿਰ ਆਪਸ ਵਿੱਚ ਵੰਡ ਵੱਟ ਲਓ ਸਭ ਕੁਛ ਜੀ। ਇਸੇ ਕਰਕੇ ਕਹਿੰਦੇ ਆ ਵੀ ਲੈਂਡ ਮਾਫੀਆ, ਸੈਂਡ ਮਾਫੀਆ, ਕੇਬਲ ਮਾਫੀਆ, ਸ਼ਰਾਬ ਮਾਫੀਆ, ਡਰੱਗ ਮਾਫੀਆ, ਬੜੇ ਸਟਰੋਂਗ ਮਾਫੀਆ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਪੂਰੇ ਇੰਡੀਆ 'ਚ ਬੜੇ ਸਟਰੋਂਗ ਨੇ ਜੀ। ਜਿੱਥੇ ਵੀ ਇਹ ਪੈਰ ਲਾਉਂਦੇ ਆ ਉੱਥੇ ਸਰਕਾਰਾਂ ਵੀ ਬੇਵਸ ਹੋ ਜਾਂਦੀਆਂ ਜੀ। ਹੁਣ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਦੋਸ਼ ਲਾ ਰਹੇ ਨੇ ਗੁਰਮੀਤ ਸਿੰਘ ਜਿਹੜੇ ਐਸ ਐਸ ਪੀ ਨੇ ਜੀ, ਖੈਰ ਐਸ ਐਸ ਪੀ ਬਾਰੇ ਥੋੜ੍ਹਾ ਬਹੁਤਾ ਜਾਣਦੇ ਅਸੀਂ, ਇੱਥੇ ਐਸ ਐਸ ਪੀ ਸਾਡੇ ਦੇ ਹੱਥ 'ਚ ਰਹੇ ਨੇ, ਕਦੀ ਵੀ ਉਹਨਾਂ ਦੀ ਇਹੋ ਜਿਹੀ ਕੋਈ ਸ਼ਿਕਾਇਤ ਸੁਣੀ ਨਹੀਂ ਸੀ। ਫੋਨ ਦੇ ਉੱਤੇ ਉਹਨਾਂ ਨੂੰ ਕੋਈ ਤਸੀਲ ਗੱਲ ਦੱਸੀ ਦੀ ਸੀ ਤੇ ਉੱਤੇ ਗੌਰ ਫਰਮਾਉਂਦੇ ਸੀ, ਉਹਦੀ ਜਾਂਚ ਕਰਾਉਂਦੇ ਜੀ। ਹੁਣ ਮਨਜਿੰਦਰ ਸਿੰਘ ਲਾਲਪੁਰਾ ਕੋਲ ਕੀ ਸਬੂਤ ਹੈ ਤੇ ਉਹ ਜਾਣਦਾ, ਉਹ ਇੱਥੋਂ ਤੱਕ ਕਹਿੰਦਾ ਵਾ ਵੀ ਤੇਰਾ ਸੀ ਆਈ ਏ ਸਟਾਫ ਦਾ ਜਿਹੜਾ ਹੈਗਾ ਇੰਚਾਰਜ ਜੀ, ਉਹ ਕਹਿੰਦਾ ਵਾ ਦਾਰੂ ਪੀ ਕੇ, ਸ਼ਰਾਬ ਪੀ ਕੇ, ਨਸ਼ੇ ਲੈ ਕੇ, ਕਹਿੰਦਾ ਜੀ ਮੈਂ 25 ਲੱਖ ਰੁਪਇਆ ਮਹੀਨਾ ਐਸ ਐਸ ਪੀ ਨੂੰ ਦਿੰਦਾ ਜੀ। ਤੇ ਇਹਦੇ ਤੇ ਫਿਰ ਸਰਕਾਰ ਨੂੰ ਵੀ ਸੁਚੇਤ ਹੋਣਾ ਚਾਹੀਦਾ ਕਿ ਕੋਈ ਥਰਡ ਪਰਸਨ ਨੀ, ਕੋਈ ਵਿਰੋਧੀ ਧਿਰ ਦਾ ਨਹੀਂ, ਹਾਕਮ ਧਿਰ ਦਾ ਐਮ ਐਲ ਏ ਦੋਸ਼ ਲਾ ਰਿਹਾ ਜੀ। ਸਰਕਾਰ ਕਿਉਂ ਸਾਈਲੈਂਟ ਆ? ਜੇ ਕਿਤੇ ਇਹ ਐਮ ਐਲ ਏ ਨਾਮ ਦਾ ਤੇ ਹੁਣ ਨੂੰ ਲੈ ਕੇ ਸੀ ਆਈ ਏ ਇਹਨੂੰ ਵੀ ਵਾੜਿਆ ਹੁੰਦਾ ਜੀ। ਹੁਣ ਜਿਹੜਾ ਐਸ ਐਸ ਪੀ ਉਹ ਕਹਿੰਦਾ ਜੀ ਮੇਰੇ ਤੇ ਦੋਸ਼ ਲਾਏ ਆ, ਲਾਈ ਜਾਣ ਜੇ ਇਹ ਦੋਸ਼ ਬਿਲਕੁਲ ਨਿਰਮੂਲ ਜੀ। ਹੁਣ ਕਹਾਣੀ ਕੀ ਹੈ ਵਿੱਚ? ਜੋ ਐਸ ਐਸ ਪੀ ਗੁਰਮੀਤ ਸਿੰਘ ਚੌਹਾਨ ਕਹਿ ਰਹੇ ਨੇ ਉਹ ਕਹਿੰਦੇ ਜੀ ਇੱਥੇ ਸਾਡੇ ਇਲਾਕੇ ਦੇ ਵਿੱਚ ਤਰਨ ਤਾਰਨ ਦੇ ਜਿਹੜੇ ਇਲਾਕਾ ਵਾ, ਇਹਦਾ ਪਹਿਲ ਟਾਏ ਵਾਲਾ ਜਿਹੜਾ ਇਲਾਕਾ ਵਾ ਦਰਿਆ ਦੇ ਕੰਢੇ ਦਾ ਜੀ, ਉੱਥੇ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਜੀ। ਕੱਲੀ ਇੱਥੇ ਨਹੀਂ, ਪੂਰੇ ਪੰਜਾਬ 'ਚ ਨਜਾਇਜ਼ ਮਾਈਨਿੰਗ ਅੱਜ ਵੀ ਹੋ ਰਹੀ ਹੈ ਤੇ ਲੋਕ ਕਹਿੰਦੇ ਵੀ ਸਰਕਾਰ ਨਾਲ ਜਿਹੜੀ ਆ ਉਹ ਲੈ ਸੈਂਡ ਮਾਫੀਆ ਦੀ ਬਕਾਇਦਾ ਤੌਰ ਤੇ ਕੰਪਰੋਮਾਈਜ਼ ਹੋ ਸਕਦਾ ਜੀ। ਆਨੰਦਪੁਰ ਸਾਹਿਬ ਦੇ ਹਲਕੇ ਵਿੱਚ ਜਿਹੜੇ ਪੈਸਾ ਹਲਕਾ ਉੱਥੇ ਨਜਾਇਜ਼ ਮਾਈਨਿੰਗ ਨਹੀਂ ਹੁੰਦੀ, ਕਿਹਨੂੰ ਨਹੀਂ ਪਤਾ ਨਜਾਇਜ਼ ਮਾਈਨਿੰਗ ਹੁੰਦੀ ਆ ਜੀ। ਅਸੀਂ ਨਾਲੇ ਹਲਕੇ 'ਚ ਨਜਾਇਜ਼ ਮਾਈਨਿੰਗ ਹੁੰਦੀ, ਜਿੱਥੇ ਕੁਲਦੀਪ ਧਾਰੀਵਾਲ ਦਾ ਇਲਾਕਾ ਵਾ ਕਿੱਥੇ ਨਜਾਇਜ਼ ਮਾਈਨਿੰਗ ਨਹੀਂ ਹੁੰਦੀ। ਖੈਰ ਉਹ ਕਹਿੰਦੇ ਨਜਾਇਜ਼ ਮਾਈਨਿੰਗ ਦੀ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਉਹ 'ਚ ਰੇਡ ਕੀਤਾ ਜੀ। ਰੇਡ ਕਰਨ ਦੇ ਉੱਤੇ ਅਸੀਂ ਇਹ ਜਿਹੜੀਆਂ 9 ਟਿੱਪਰ, 1 ਨੋਵਾ, 1 ਮੋਟਰਸਾਈਕਲ, 1 ਪੋਬਲਨ ਮਸ਼ੀਨ ਤੇ 13 ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਜੀ। ਉਹਨਾਂ 'ਚ ਹਿਰਾਸਤ ਲਿਆ ਜੀ ਲਿਆ 'ਚ ਇੱਕ ਵਿਅਕਤੀ ਜਿਹੜਾ ਵਾ ਉਹ ਬਕਾਇਦਾ ਤੌਰ 'ਤੇ ਜਿਹੜਾ ਐਮ ਐਲ ਏ ਸਭ ਦਾ ਰਿਸ਼ਤੇਦਾਰ ਆ ਜੀ, ਜਿਹਦੇ ਬਾਰੇ ਉਹ ਛਡਾਉਣ ਦੀ ਕੋਸ਼ਿਸ਼ ਕਰਦੇ ਤੇ ਅਸੀਂ ਕਿਹਾ ਜੀ ਭਾਜੀ ਇਹ ਨਹੀਂ ਛੱਡਿਆ ਜਾ ਸਕਦਾ, ਇਹ ਉਸ ਕੇਸ ਵਿੱਚ ਦੋਸ਼ੀ ਜੀ। ਹੁਣ ਇਹ ਕਹਿ ਰਹੇ ਨੇ ਐਮ ਐਲ ਏ ਸਾਹਿਬ ਕਹਿ ਰਹੇ ਨੇ ਵੀ ਉਹਨੂੰ ਕੁੱਟਿਆ ਗਿਆ, ਮਾਰਿਆ ਗਿਆ, ਥਰਡ ਉੱਤੇ ਕੀਤਾ ਗਿਆ, ਤੂੰ ਐਮ ਐਲ ਏ ਦਾ ਨਾਂ ਲੈ ਜੀ। ਭਾਈ ਜੇ ਐਮ ਐਲ ਏ ਦਾ ਨਾਂ ਲੈ ਵੀ ਦਿੰਦਾ ਤੇ ਫਿਰ ਕਿਹੜੀ ਚੁੱਪ ਚੱਲ ਜਾਣੀ ਸੀ? ਬਿਲਕੁਲ ਜੀ। ਇਸ ਕਰਕੇ ਇਹ ਜਿਹੜਾ ਆਹਮੋ ਸੁਣਾ ਵਾ ਐਮ ਐਲ ਏ ਦਾ ਤੇ ਐਸ ਐਸ ਪੀ ਦਾ ਹੋਣਾ ਉਹ ਮੰਦ ਭਾਗਾ ਵਾ, ਲੇਕਿਨ ਐਸ ਐਸ ਪੀ ਦੀ ਜਿਹੜੀ ਆਪਣੀ ਤਰਕ ਆ ਉਹ 'ਚ ਕੁਝ ਦਮ ਲੱਗਦਾ ਜੀ ਵੀ ਐਮ ਐਲ ਏ ਤੁਹਾਨੂੰ ਪਤਾ ਹੈ ਬਣੇ ਕਿਵੇਂ, ਇਹ ਕਿਤੇ ਇਹਨਾਂ ਦੀ ਬੇਬ ਨਾ ਹੁੰਦੀ, ਬਦਲਾਅ ਦੀ ਬੇਬ ਨਾ ਹੁੰਦੀ ਤੇ ਇਹਨਾਂ ਦੇ ਵਿੱਚ ਅੱਧਿਓ ਬਹੁਤੇ ਐਮ ਐਲ ਏ ਨਾ ਬਣ ਜੀ। ਉਸ ਵੇ ਵਿੱਚ ਬਣ ਕੇ ਲੋਕਾਂ ਨੇ ਫੈਸਲਾ ਕਰ ਲਿਆ ਵੀ ਭਾਈ ਆਹ ਜਿਹੜੇ 2 ਪਾਰਟੀਆਂ ਪਹਿਲੀਆਂ ਹੈਗੀਆਂ ਅਕਾਲੀ ਭਾਜਪਾ ਵਾਲੇ ਤੇ ਬਕਾਇਦਾ ਤੌਰ ਤੇ ਕਾਂਗਰਸ ਵਾਲੇ, ਇਹਨਾਂ ਤੇ ਕੁਛ ਕੀਤਾ ਨੀ, ਹੁਣ 3 ਪਾਰਟੀ ਬਦਲਾ ਲਿਆ ਕੇ ਜੀ। ਤੁਸੀਂ ਵੇਖੋ 2022 'ਚ ਇਲੈਕਸ਼ਨ ਤੋਂ ਪਹਿਲਾਂ ਅਸੀਂ ਲੋਕਾਂ ਜਾਂਦੇ ਸੀ, ਪਿੰਡਾਂ ਜਾਂਦੇ ਸੀ, ਉਹ ਕਹਿੰਦੇ ਵੋਟ ਕਿਹਨੂੰ ਪਾਉਣੀ ਆ ਝਾੜੂ, ਤੁਹਾਡੇ ਇਲਾਕੇ 'ਚ ਖੜਾ ਕੌਣ ਪਤਾ ਸੀ? ਇੱਥੋਂ ਤੱਕ ਲੋਕਾਂ ਨੇ ਅੰਨੇ ਹੋ ਕੇ ਵੋਟ ਪਾਈ, ਉਦੋਂ ਅੰਨੀਆਂ ਮੋਹਰਾਂ ਲਾਈਆਂ ਵੀ ਨਹੀਂ ਜੀ ਬਦਲਾਅ ਲਿਆਉਣਾ, ਤੇ ਜੇ ਇਹੋ ਜਿਹੇ ਬਦਲਾਅ ਲਿਆਉਣਾ ਸੀ ਤੇ ਉਹਦਾ ਫਿਰ ਜਿਹੜਾ ਸੀ ਬਕਾਇਦਾ ਤੌਰ ਤੇ ਲੋਕਾਂ ਨੇ ਮੋਹਰ ਲਾਤੀ, ਭਾਈ ਅਸੀਂ ਤੁਹਾਡੇ ਤੋਂ ਸੰਤੁਸ਼ਟ ਨਹੀਂ ਸੰਗਰੂਰ ਦੀ ਚੋਣ ਦੇ ਵਿੱਚ ਜੀ। ਜਲੰਧਰ ਦੀ ਚੋਣ ਅਕਾਲੀਆਂ ਕਾਂਗਰਸਾਂ ਦੀ ਨਲੈਕੀ ਨਾਲ ਜੀ, ਇਹਨਾਂ ਨੂੰ ਇਹ ਸੀਟ ਸਾਡੀ ਆ, ਬੜੀ ਦੇਰ ਤੋਂ ਜਿੱਦਾਂ ਲੋਕਾਂ ਨੂੰ ਵੋਟਾਂ ਪਾਉਂਦੇ, ਮਿਹਨਤ ਕਰਨ ਦੀ ਕੀ ਲੋੜ ਆ ਜੀ? ਇਹ ਜਾਂਦੇ ਸੀ, ਇੱਕ ਤਸਵੀਰ ਲਵਾਉਂਦੇ ਸੀ, ਵੀਡੀਓ ਕਰਦੇ ਸੀ, ਉਹ ਪਾਸੇ ਤੇ ਘਰ ਨੂੰ ਆ ਕੇ ਠੰਡੇ ਠੰਡੇ ਸੌ ਜਾਂਦੇ ਜੀ। ਮੈਨੂੰ ਯਾਦ ਆ ਜੀ ਬਰਾੜ ਸਾਹਿਬ ਜੀ, ਸੰਨ 2000 ਦੀ ਗੱਲ, ਸੰਨ 2000 ਦੇ ਵਿੱਚ ਅਕਾਲੀ ਦਾ ਕਾਂਗਰਸੀਆਂ ਦਾ ਤੇ ਕਮਿਊਨਿਸਟਾਂ ਦਾ ਸਮਝੌਤਾ ਜੀ, ਤੇ ਇਹਨਾਂ ਨੇ ਇੱਕ ਕਾਲ ਦੇ ਦਿੱਤੀ ਜੂਨ ਦਾ ਮਹੀਨਾ ਵੀ 12 ਤੋਂ 3 ਲੈ ਕੇ ਹਰ ਜ਼ਿਲ੍ਹੇ 'ਚ ਅਸੀਂ ਬਕਾਇਦਾ ਤੌਰ 'ਤੇ ਧਰਨੇ ਦੇਵਾਂਗੇ
ਮਹਿੰਗਾਈ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਸਾਰੇ ਮੁੱਦੇ ਲਏ ਸੀ ਜੀ। ਤੇ ਅੰਮ੍ਰਿਤਸਰ ਦੇ ਵਿੱਚ ਨਰਿੰਦਰਜੀਤ ਸਿੰਘ ਡੀ ਸੀ ਹੁੰਦੇ ਸੀ ਤੇ ਗੁਰਪ੍ਰੀਤ ਸਪਰਾ ਜਿਹੜੇ ਪਿੱਛੇ ਡੀ ਸੀ ਵੀਰਾ ਰੋਪੜੀ ਰਹੇ ਸੀ ਇਹ ਇੱਥੇ ਐਸ ਡੀ ਹੁੰਦੇ ਜੀ। ਇਹਨਾਂ ਨੇ ਕੀ ਕੀਤਾ ਜੇ ਬਖਸ਼ੀ ਰਾਮ ਇੱਥੇ ਹੁੰਦਾ ਸੀ ਉਦੋਂ ਡੀ ਐਸ ਪੀ ਜੀ, ਕਾਂਗਰਸ ਹੀ ਉੱਤੇ ਚਲੇ ਗਏ ਤੇ ਉਹਨੇ ਇੱਕ ਜਿਹੜੀ ਨਾ ਭਰ ਕੇ ਪਾਣੀ ਦੀ ਜਿਹੜੀ ਸੀ ਬਾਲਟੀ ਰੱਖ ਲਈ, ਰੁਮਾਲ ਪਾਉਂਦੇ ਸੀ ਵਿੱਚ ਉਹਦੇ ਜੀ ਤੇ ਭਿਉਂ ਕੇ ਸਿਰ ਤੇ ਰੱਖਦੇ ਸੀ ਤੇ 10 ਮਿੰਟਾਂ ਬਾਅਦ ਰੁਮਾਲ ਸੁੱਕਦਾ ਸੀ, ਇੰਨੀ ਗਰਮੀ ਜੀ। ਜਿਹੜੇ ਸਰਦਾਰ ਸੀ ਪੱਗਾਂ ਵਾਲੇ ਉਹਨਾਂ ਪੱਗਾਂ ਬੰਨੀਆਂ ਤੇ ਬਚਾ ਸੀ ਥੋੜਾ ਜਿਹਾ, ਤੇ ਦਰੀਆਂ ਵਿਛੀਆਂ ਉੱਤੇ ਸੜਕ ਦੇ ਉੱਤੇ ਪੁਲ ਤੇ ਦਰੀਆਂ ਵਿਛੀਆਂ, ਕੋਈ ਦਰੀ ਤੇ ਨੀ ਬੈਠਾ, ਸੜੀ ਧਰਤੀ ਤੇ ਬੜਾ ਕਹਿੰਦੇ ਸੀਗਾ। ਉਸ ਟਾਈਮ ਤੇ ਬਕਾਇਦਾ ਤੌਰ ਤੇ ਜਿਹੜੀ ਸਪਰਾ ਹੁੰਦੀ ਆ ਜੀ, ਤੇ ਜਿਹਨਾਂ ਦਾ 3 ਘੰਟੇ ਦਾ ਧਰਨਾ ਸੀ ਉਹਨਾਂ ਨੇ ਕਿਹਾ ਇੰਨੀ ਗੱਲ ਵੀ ਭਾਈ ਸਾਡੇ ਕੋਲ ਮੰਗ ਪੱਤਰ ਲਓ, ਗਰਮੀ ਬੜੀ, ਤੁਸੀਂ ਵੀ ਜਾਓ ਅਸੀਂ ਜਾਈਏ, ਧੁੱਪੇ ਖੜਿਆ ਜੀ। ਉਹ ਬੀਬੇ ਨੇ ਵੀ ਆਪਣੀ ਚੁੰਨੀ ਦਾ ਜਿਹੜਾ ਸੀ ਬਕਾਇਦਾ ਤੌਰ ਤੇ ਝੁੰਮ ਜਿਹਾ ਮਾਰਿਆ ਤੇ ਕਾਲੀ ਅੰਗ ਲਾਈ। ਉਹਨੇ ਡੀ ਸੀ ਨੂੰ ਕਿਹਾ ਵੀ ਡੀ ਸੀ ਸਾਹਿਬ ਇਹ ਗੱਲ ਹੈ। ਡੀ ਸੀ ਸਾਹਿਬ ਨੇ ਉਹਨੂੰ ਕੀ ਕਿਹਾ ਮੈਨੂੰ ਪਤਾ ਨੀ ਜੀ, ਉਹ ਇੰਨੀ ਗੱਲ ਕਰਕੇ ਚਲੀ ਗਈ ਵੀ 5 ਮਿੰਟ ਤੁਸੀਂ ਵੇਟ ਕਰੋ, ਮੈਂ ਹੁਣੇ ਆਈ। 5 ਮਿੰਟਾਂ ਬਾਅਦ ਉਹ ਘੰਟਾ ਬੀਤ ਗਿਆ, ਵਾਪਸ ਆਏ ਤੇ ਹਾਰ ਕੇ ਕਾਂਗਰਸੀ ਜਿਹੜੇ ਏਸੀ ਗੱਡੀਆਂ ਤੇ ਏਸੀ ਕਮਰੇ ਚ ਰਹਿਣ ਵਾਲੇ ਸੀ, ਕੀ ਉਹ ਜੰਗ ਲੜ ਸਕਦੇ ਜੀ? ਨਹੀਂ ਲੜ ਸਕਦੇ। ਉਹ ਮੁੜ ਕੇ ਡੀ ਐਸ ਪੀ ਨੂੰ ਮੰਗ ਪੱਤਰ ਦੇ ਕੇ ਚਲੇ ਗਏ ਜੀ। ਮੈਂ ਡੀ ਸੀ ਨੂੰ ਪੁੱਛਿਆ, ਮੈਂ ਕਿਹਾ ਚੱਲਦੇ ਡੀ ਸੀ ਕੋਲ ਬਿਨਾਂ ਚਾਹ ਚੂ ਪੀਣੇ, ਤੇ ਚਾਹ ਚੂ ਪੀਤੀ। ਡੀ ਸੀ ਨੂੰ ਪੁੱਛਿਆ ਤੁਸੀਂ ਕਿਹਾ ਕੀ ਸੀ ਉਹਨੂੰ ਮੈਡਮ? ਉਹ ਕਹਿੰਦਾ ਛੱਡ ਯਾਰ ਤੂੰ। ਮੈਂ ਕਿਹਾ ਫੇਰ ਵੀ ਸਾਡੀ ਕੀ ਨੌਲੇਜ ਵਧਾ ਕਰ? ਉਹ ਕਹਿੰਦੇ ਮੈਂ ਸਿਰਫ ਇੰਨੀ ਗੱਲ ਕਹੀ ਸੀ ਉਹਨੂੰ ਕਿ ਕਾਮਰੇਡਾਂ ਦਾ ਤੇ ਕਾਂਗਰਸੀ ਦਾ ਸਮਝੌਤਾ ਵਾ ਜੀ, ਇਹ ਦੱਸਦੇ ਵੀ ਇੱਥੇ ਕਿੰਨੇ ਕੁ ਬੰਦੇ ਹੈਗੇ ਤੇ ਕੀ ਕਾਮਰੇਡ ਨਾਲ ਹੈਗੇ। ਉਦੋਂ ਬੀਬੀ ਨੇ ਮੈਨੂੰ ਪੁੱਛਿਆ ਸੀ, ਮੈਨੂੰ ਇਹ ਦੱਸਿਓ ਕਿ ਕਿੰਨੇ ਕੁ ਬੰਦੇ? ਮੈਂ ਕਿਹਾ 100 ਤੋਂ ਲੈ ਕੇ 125 ਬੰਦਾ ਹੈਗਾ ਜੀ, ਤੇ ਕਾਮਰੇਡ ਕੋਈ ਨਾਲ ਨੀ ਹੈਗਾ। ਉਸ ਟਾਈਮ ਤੇ ਉਹਨੇ ਡੀ ਸੀ ਨੇ ਪਤਾ ਕੀ ਕਿਹਾ ਸੀ ਜੀ? ਉਹ ਕਹਿੰਦਾ ਸੀ ਇੱਕ ਕਾਮਰੇਡ ਵਾਹਿਦ ਬੰਦੇ ਆ ਭੁੱਖੇ ਧਿਆਏ ਮੀਂਹ ਦੇ ਵਿੱਚ ਧੁੱਪ ਦੇ ਵਿੱਚ ਹਨੇਰੀ ਇੱਥੇ ਬੈਠ ਸਕਦੇ ਜੀ। ਆਹ ਜਿਹੜੇ ਏਸੀ ਗੱਡੀਆਂ ਚ ਰਹਿੰਦੇ ਆ ਤੇ ਏਸੀ ਕਮਰਿਆਂ ਚ, ਇਹ ਨਾ ਬਹਿ ਸਕਦੇ ਤੇ ਨਾ ਇਹਨਾਂ ਦੀ ਗੱਲ ਸੁਣਨ ਦੀ ਲੋੜ ਹੈ, ਤੁਸੀਂ ਪਤਾ ਕੀ ਵਾਪਸ ਜੀ। ਉਹ ਹਾਲਾਤ ਸਾਡੀ ਅੱਜ ਅਕਾਲੀਆਂ ਦੀ ਹੋਈ ਤੇ ਕਾਂਗਰਸ ਦੀ ਹੈ। ਜਲੰਧਰ ਦੀ ਇਲੈਕਸ਼ਨ ਇਹਨਾਂ ਇਸੇ ਕਰਕੇ ਹਰਾ ਲਈ ਵੀ ਇਹਨਾਂ ਉੱਥੇ ਮਿਹਨਤ ਨਹੀਂ ਕੀਤੀ, ਤੇ ਦੂਜੇ ਪਾਸੇ ਸਰਕਾਰ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਡਟ ਕੇ ਕੀਤੀ ਜੀ। ਹਰ ਪਿੰਡ ਦੇ ਸਰਪੰਚ ਨੂੰ ਬੁਲਾ ਕੇ ਕਹਿਤਾ ਵੀ ਉਹ ਹਵਾਲਾ ਸੀ ਤੇ ਇੱਧਰ ਸਰਕਾਰ ਨੂੰ ਵੋਟੇ ਦੱਸ ਕੀ ਕਰਨਾ ਜੀ, ਆਹ ਗ੍ਰਾਂਟ ਹੀ ਤੇਰੀ 5 ਲੱਖ ਦੀ ਤਰੀ ਜੀ। ਉਹ ਦੋ ਗੱਲਾਂ ਕਰਦੇ, ਅਗਲਾ ਕਹਿੰਦਾ ਮੈਂ ਹਵਾਲਾ ਕੀਤੀ ਜਾਣਾ, ਕਹਿਤਾ ਤੁਹਾਨੂੰ ਵੋਟਾਂ ਪਾਵਾਂਗੇ। ਉਹਨਾਂ ਸਰਕਾਰੀ ਜਿਹੜੀ ਸ਼ਕਤੀ ਤੇ ਚੋਣ ਦਿੱਤੀ ਤੇ ਕਾਂਗਰਸ ਨੇ ਅੰਦਰ ਵੜ ਕੇ ਜਾਣ ਬੁੱਝ ਕੇ ਹਰਾਈ ਜੀ। ਇਸ ਕਰਕੇ ਜਿਹੜੀ ਆਹ ਜਿਹੜੀ ਗੱਲ ਹੋਈ ਆ ਇਹਦੇ ਵਿੱਚ ਮੈਂ ਇਹ ਗੱਲ ਕਹਾਂ ਵੀ ਕਾਂਗਰਸੀ ਜਿਹੜੀ ਉਹ ਜੰਗ ਨਹੀਂ ਲੜ ਸਕਦੇ ਤੇ ਨਾ ਲੜਨ ਦੀ ਇਹਨਾਂ ਸਮਰੱਥਾ ਹੈਗੀ ਆ। ਤੇ ਜਿਹੜੀ ਇਹ ਫੇਰ ਬਦਲ ਕਰਕੇ ਲਿਆਂਦੀ ਸੀ ਸਰਕਾਰ, ਉਹਨੇ ਵੀ ਸਾਨੂੰ ਕੋਈ ਬਹੁਤੇ ਫੁੱਲ ਨਹੀਂ ਖਵਾਏ ਜੀ। ਉਹਨਾਂ ਤੇ ਵੀ ਸੰਗੀਨ ਇਲਜ਼ਾਮ ਲੱਗਦੇ ਨੇ ਕਿ ਉਹ ਭ੍ਰਿਸ਼ਟ ਨੇ। ਅੱਜ ਦੀ ਡੇਟ ਵਿੱਚ ਹੀ ਮੁੱਖ ਮੰਤਰੀ ਦੇ ਕਹਿੰਦੇ ਆ ਕਿ ਇੰਜ ਲੱਗਦਾ ਵੀ ਉਹ ਬਿਲਕੁਲ ਜਿਹੜੇ ਆ ਉਹ ਨਿਰਲੇਪ, ਕਿਸੇ ਪ੍ਰਕਾਰ ਦਾ ਉਹਨੇ ਦੋਸ਼ ਨਹੀਂ, ਲੇਕਿਨ ਥੱਲੇ ਢਾਂਚਾ ਜਿਹੜਾ ਵਾ ਉਹ ਪੂਰੀ ਤਰ੍ਹਾਂ ਜਿਹੜਾ ਵਾ ਉਹ ਖਰਾਬ ਹੋ ਚੁੱਕਾ ਵਾ। ਜੇ ਏਦਾਂ ਹੀ ਰਿਹਾ ਤੇ ਫਿਰ ਇਹ ਭੁੱਲ ਜਾਣ ਵੀ ਇਹਨਾਂ ਦੀ ਸਰਕਾਰ ਕਿਤੇ ਰਿਪੀਟ ਹੋਊਗੀ ਤੇ ਇਹਨਾਂ ਨੂੰ ਲੋਕ ਸਭਾ 4 ਵੋਟਾਂ ਪੈ ਜਾਣਗੀਆਂ। ਬਿਲਕੁਲ ਜੀ। ਦੂਜੀ ਗੱਲ ਪੱਟੀ ਸਾਹਿਬ, ਨਵਜੋਤ ਸਿੰਘ ਸਿੱਧੂ ਲੰਮੇ ਸਮੇਂ ਤੋਂ ਬਾਅਦ ਕਹਿੰਦੇ ਭੋਰੇ ਚੋਂ ਬਾਹਰ ਆ ਗਏ। ਵੇਖੋ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਭੋਰੇ ਚੋਂ ਬਾਹਰ ਆਏ ਆ ਤੇ ਉਹ ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਜਿੱਥੇ ਬਕਾਇਦਾ ਤੌਰ ਤੇ ਸਿਵਲ ਐਵੀਏਸ਼ਨ ਡਿਪਾਰਟਮੈਂਟ ਆ ਉਹਦੇ ਬੂਹੇ ਅੱਗੇ ਆ ਕੇ ਖੋਲੇ ਜੀ। ਉੱਥੇ ਪ੍ਰੈਸ ਬੁਲਾ ਲਈ ਹੈ, ਪ੍ਰੈਸ ਬੁਲਾ ਕੇ ਉਹਨਾਂ ਦੇ ਕੋਲੇ ਘੰਟਾ ਭਰ ਲਾਇਆ ਤੇ ਪ੍ਰੈਸ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਆਪਣਾ ਭਾਸ਼ਣ ਕਰਕੇ ਜਿਵੇਂ ਕਿਸੇ ਰੈਲੀ ਚ ਕਰੀਦਾ ਤੁਰ ਗਏ ਨੇ ਜੀ। ਦੋਸ਼ ਕੀ ਲਾਇਆ? ਕਹਿੰਦੇ ਵੀ ਜਿਹੜਾ ਪੰਜਾਬ ਸਰਕਾਰ ਦਾ ਚੌਪਰ ਆ ਉਹਦੀ ਦੁਰਵਰਤੋਂ ਹੋ ਰਹੀ ਹੈ, ਕੋਈ ਸ਼ਕਲ ਨਹੀਂ ਹੋ ਰਹੀ ਜੀ। ਇੱਕ ਉਹ ਕਹਿੰਦੇ ਜਿਹੜਾ ਜਹਾਜ਼ ਕਿਰਾਏ ਤੇ ਲਿਆ ਜਾਂਦਾ ਵਾ ਉਹ ਖਾਸ ਮਕਸਦ ਵਾਸਤੇ ਲਿਆ ਜਾਂਦਾ ਵਾ, ਇੱਥੇ ਤੇ ਦੂਸਰੇ ਸੂਬਿਆਂ 'ਚ ਚੋਣ ਪ੍ਰਚਾਰ ਕਰਨ ਵਾਸਤੇ ਉਹ ਜਹਾਜ਼ ਲਿਆ ਜਾਂਦਾ ਤੇ ਉਹਨਾਂ ਲੋਕਾਂ ਵਾਸਤੇ ਲਿਆ ਜਾਂਦਾ ਜਿਹਨਾਂ ਦਾ ਪੰਜਾਬ ਨਾਲ ਕੋਈ ਵਾਸਤਾ ਵੀ ਨਹੀਂ ਜੀ।
ਇਹ ਦੋ ਲਗਨਾਂ ਲੈ ਕੇ ਉਹਨਾਂ ਆਰ ਟੀ ਆਈ ਤੇ ਇੱਕ ਲੈਟਰ ਲਿਖ ਕੇ ਜਾਣਕਾਰੀ ਮੰਗੀ ਵੀ ਹੁਣ ਤੱਕ ਦੱਸੋ ਵੀ ਇਹਨਾਂ ਤੇ ਖਰਚਾ ਕਿੰਨਾ ਆ, ਕਿੰਨੀ ਵਾਰੀ ਜਹਾਜ਼ ਕਿਰਾਏ ਤੇ ਲਿਆ, ਕਿੰਨਾ ਚੋਪਰ ਚੱਲਿਆ, ਕਿੱਥੇ ਚੱਲਿਆ। ਪਰ ਸਿੱਧੂ ਸਾਹਿਬ ਜੇ ਥੋੜੀ ਜਿਹੀ ਤੁਸੀਂ ਹਿੰਮਤ ਕਰਦੇ ਹੋ ਤੇ ਜਿਹੜੀਆਂ ਪਿਛਲੀਆਂ ਤਿੰਨ ਸਰਕਾਰਾਂ ਸੀ ਉਹਨਾਂ ਬਾਰੇ ਪੁੱਛ ਲੈਂਦੇ ਵੀ ਉਹਨਾਂ ਦਾ ਵੀ ਹਿਸਾਬ ਦੇਦੇ ਵੀ ਉਹਨਾਂ ਦੇ ਸਮੇਂ ਚੋਪਰ ਕਿੰਨਾ ਚੱਲਿਆ ਤੇ ਕਿੰਨਾ ਖਰਚਾ ਆਇਆ ਤੇ ਕੀ ਕੀਤਾ, ਉਹਨਾਂ ਕਿੰਨੇ ਜਹਾਜ਼ ਜਿਹੜੇ ਸੀ ਉਹ ਕਿਰਾਏ ਤੇ ਲਏ। ਤੁਹਾਨੂੰ ਪਤਾ ਹੋਏਗਾ ਸਰਦਾਰ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਸੀ ਤੇ ਮੁੱਖ ਮੰਤਰੀ ਸਾਹਿਬ ਤੇ ਆਪਣੇ ਚੰਡੀਗੜ੍ਹ ਰਹਿੰਦੇ ਸੀਗੇ ਜੀ, ਤੇ ਸਰਕਾਰੀ ਹੈਲੀਕਾਪਟਰ ਡਿਪਟੀ ਮੁੱਖ ਮੰਤਰੀ ਵਰਤੇ ਜੀ। ਇੱਕ ਵਾਰੀ ਵਾਲ ਵਾਲ ਬੱਚੇ ਸੀ ਜਦੋਂ ਇੱਕ ਟ੍ਰੇਨੀ ਕੁੜੀ ਜਿਹੜੀ ਹੈਲੀਕਾਪਟਰ ਚਲਾ ਰਹੀ, ਇਸ ਕਰਕੇ ਉਸ ਟਾਈਮ ਦਾ ਵੀ ਹਿਸਾਬ ਕਿਤਾਬ ਲੈ ਲੈਂਦੇ ਹੋ ਤੇ ਬੜੀ ਚੰਗੀ ਹੁੰਦੀ। ਹੁਣ ਤੁਹਾਡੇ ਤੇ ਇਹ ਦੋਸ਼ ਲੱਗੂਗਾ ਵੀ ਜੇ ਭਗਵੰਤ ਮਾਨ ਨੇ ਦੁਰਵਰਤੋਂ ਕੀਤੀ ਆ ਕੀ ਪਹਿਲਿਆਂ ਨੇ ਦੁਰਵਰਤੋਂ ਨਹੀਂ ਕੀਤੀ ਜੀ। ਜੇ ਵਾਕਿਆ ਤੁਸੀਂ ਸੈਕੂਲਰਿਜ਼ਮ ਦੀ ਗੱਲ ਕਰਦੇ ਹੋ, ਜੇ ਤੁਸੀਂ ਇਨਸਾਫ਼ ਦੀ ਗੱਲ ਕਰਦੇ ਹੋ ਤੇ ਉਹਨਾਂ ਦਾ ਵੀ ਹਿਸਾਬ ਮੰਗ ਲੈਣਾ ਤੁਹਾਡੇ ਲਈ ਬਹੁਤ ਜ਼ਰੂਰੀ। ਅਗਲੀ ਗੱਲ ਉਹ ਕਰਦੇ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਵਾ ਇਸ ਵੇਲੇ 20,000 ਕਰੋੜ ਰੁਪਇਆ ਉਹਨਾਂ ਕਿਹਾ ਸੀ ਅਸੀਂ ਰੇਤੀ ਤੋਂ ਕਮਾਵਾਂਗੇ, ਕਿੱਥੇ ਅੱਜ ਪੈਸੇ, ਕਿੰਨੇ ਪੈਸੇ ਕਮਾਏ ਤੁਸੀਂ ਅੱਜ? ਕੇਜਰੀਵਾਲ ਸਾਹਿਬ ਦੀ ਜਿਹੜੀ ਆਪਾਂ ਅੱਗੇ ਦੱਸਦੇ ਹੁੰਦੇ ਬਾਰ ਬਾਰ ਰਿਪੀਟ ਨਹੀਂ ਕਰਨੀ, ਜਿਹੜੀ ਇੱਕ ਬ੍ਰੇਕਅਪ ਬਣਾਈ ਸੀਗੀ ਜੀ, ਉਹਦੇ ਵਿੱਚ ਉਹਨਾਂ ਕਿਹਾ ਸੀ ਕਿ ਅਸੀਂ ਰੇਤ ਤੋਂ, ਬਜਰੀ ਤੋਂ, ਸ਼ਰਾਬ ਤੋਂ ਤੇ ਟਰਾਂਸਪੋਰਟ ਜੀ ਚੋਂ ਚੀਜ਼ਾਂ ਤੋਂ ਅਸੀਂ 1,00,000 ਕਰੋੜ ਰੁਪਇਆ ਸਾਲ ਦਾ ਕਮਾਵਾਂਗੇ। 5,00,000 ਕਰੋੜ ਜੇ ਕਿਤੇ ਇਹਨਾਂ ਚੀਜ਼ਾਂ ਕਮਾ ਲੈਂਦੇ ਤੇ 5,00,000 ਬਾਕੀ ਨੂੰ ਕਮਾ ਲੈਂਦੇ ਤੇ ਮੇਰਾ ਖਿਆਲ ਪੰਜਾਬ ਜਿਹੜੀ ਸੀ ਉਹ ਬਿਲਕੁਲ ਕਰ ਦਿੰਦਾ, ਸਾਰੇ ਕਰਜ਼ੇ ਵੀ ਲੈ ਦਿੰਦੇ, ਕਿਸਾਨਾਂ ਦੇ ਕਰਜ਼ੇ ਵੀ ਮਾਫ਼ ਹੋ ਜਾਂਦੇ ਜੀ। ਲੇਕਿਨ ਅੱਜ ਹਾਲਾਤ ਇਹ ਆ ਵੀ ਅੱਜ ਸਰਕਾਰ ਤੇ ਦੋਸ਼ ਲੱਗਦਾ ਵੀ 48,000 ਕਰੋੜ ਰੁਪਇਆ ਪਹਿਲਾਂ ਐਡਵਾਂਸ ਲੈ ਕੇ ਤੁਸੀਂ ਖਾ ਲਿਆ ਜੀ, ਕਰਜ਼ਾ ਲੈ ਕੇ ਖਾ ਲਿਆ। ਜਿਸ ਤਰੀਕੇ ਨਾਲ ਹਰਪਾਲ ਸਿੰਘ ਚੀਮਾ ਨੇ ਆਪਣੀ ਬ੍ਰੇਕਅਪ ਦਿੱਤੀ ਹੈ ਵੀ ਅਸੀਂ 27,000 ਇਹਨਾਂ ਦਾ ਚਾੜਿਆ, ਭਾਈ 1.5 ਸਾਲ ਬਾਅਦ ਕਿੱਥੋਂ ਉਤਾਰਤਾ ਤੁਸੀਂ ਉਹਨਾਂ ਦਾ ਜੀ? ਕੋਈ ਵੀ ਸਰਕਾਰ ਆ ਜਦੋਂ ਤੁਹਾਨੂੰ ਕਰਜ਼ਾ ਮਿਲਣਾ ਵਾ ਤੁਹਾਨੂੰ ਵਿਆਜ ਤਾਰਨਾ ਪੈਣਾ ਤੇ ਫਿਰਨਾ ਕਰਨਾ। ਜੇ 40,000 ਦਾ ਵੀ ਉਹਨਾਂ ਮੰਗਿਆ ਵੀ ਵੱਖੋ ਜੀ 40,000 ਕਰੋੜ ਤੁਸੀਂ ਕਰਜ਼ਾ ਲਿਆ ਤੇ ਖਰਚ ਕਿੱਥੇ ਕੀਤਾ ਜੀ, ਕਿੱਥੇ ਵਰਤਿਆ ਜੇ? ਅੱਜ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇਣ ਵਾਸਤੇ ਵੱਧ ਤੋਂ ਵੱਧ ਬਕਾਇਦਾ ਤੌਰ ਤੇ ਪੈਸੇ ਜੀ। ਤੁਹਾਨੂੰ ਪਤਾ ਹੋਏਗਾ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਕੀ ਕੀਤਾ, ਉਹਨੇ ਕਿਹਾ ਅਸੀਂ ਇੱਕ ਦਵਾਈ ਬਣਾ ਲਈ ਹੈ, ਇੱਕ ਲਿਕੁਇਡ ਬਣਾ ਲਿਆ ਵਾ, ਤੁਸੀਂ ਆਪਣੇ ਖੇਤ ਚ ਪਾਓਗੇ ਤੇ ਜਿਹੜੀ ਪਰਾਲੀ ਆ ਉਹ ਐ ਸੁੱਕ ਜਾਏਗੀ, ਮਿੱਟੀ ਬਣ ਜਾਏਗੀ, ਸਵਾਹ ਬਣ ਜਾਏਗੀ, ਕੋਈ ਲੋੜ ਨੀ ਅੱਗ ਲਾਉਣ ਦੀ ਉਹਨੂੰ ਜੀ। ਤੇ 60,00,000 ਦੀ ਦਵਾਈ ਵੇਚੀ ਤੇ ਇਹਨਾਂ ਨੇ 23 ਕਰੋੜ ਦੇ ਇਸ਼ਤਿਹਾਰ ਦੇ ਛੱਡੇ। ਦਿੱਲੀ ਨੂੰ ਕੋਈ ਫਰਕ ਨਹੀਂ ਪੈਂਦਾ, ਦਿੱਲੀ ਦੇ ਵਿੱਚ ਇੰਟਰਨੈਸ਼ਨਲ ਮਾਰਕੀਟ ਆ ਹੋਲਸੇਲ ਦੀ, ਉਹਨਾਂ ਦੇ ਬਜਟ ਵਾਧੂ ਆ, ਸਾਡੀ ਤੇ ਅੱਗੇ ਹੀ ਪੀਪਾ ਖੜਕਦਾ ਪਿਆ। 9 ਸਾਲ ਤੇ ਸਾਡੇ ਬਕਾਇਦਾ ਤੌਰ ਤੇ ਜਿਹੜੇ ਵਿੱਤ ਮੰਤਰੀ ਰਹੇ ਨੇ ਮਨਪ੍ਰੀਤ ਸਿੰਘ ਬਾਦਲ, ਉਹ ਕਹਿੰਦੇ ਸੀ ਹਜ਼ੂਰ ਮੈਂ ਤੁਹਾਨੂੰ ਚਾਹ ਨਹੀਂ ਪਿਆ ਸਕਦਾ, ਤੁਸੀਂ ਮੈਨੂੰ ਮਿਲਣ ਆਏ ਜੇ ਕਿਉਂਕਿ ਖਜ਼ਾਨਾ ਖਾਲੀ ਜੀ। ਅੱਜ ਜਿਸ ਤਰੀਕੇ ਨਾਲ ਉਹਨਾਂ ਦੀ ਪੈਕਿੰਗ ਹੋ ਰਹੀ ਹੈ ਉਹ ਵੀ ਬਾਅਦ ਗੱਲ ਕਰਾਂਗੇ ਆਪਾਂ, ਲੇਕਿਨ ਇਹਦੇ ਤੇ ਇਹਨੇ ਇੰਨੀ ਗੱਲ ਵੀ ਕਹੀ, ਗੱਲਾਂ ਕੁਝ ਸਹੀ ਵੀ ਕਹੀਆਂ ਜੀ। ਉਹ ਕਹਿੰਦੇ ਤੁਸੀਂ ਆਮ ਆਦਮੀ ਕਲੀਨਿਕ ਖੋਲਤਾ, ਚੰਗਾ ਕੀਤਾ। ਆਮ ਆਦਮੀ ਕਲੀਨਿਕ ਸਵੇਰੇ 8 ਵਜੇ ਖੁੱਲਦਾ ਤੇ 1 ਵਜੇ ਬੰਦ ਹੋ ਜਾਂਦਾ ਤੇ ਉਸ ਤੋਂ ਬਾਅਦ ਲੋਕ ਕਿੱਥੇ ਜਾਣ ਦਵਾਈ ਲੈਣ ਵਾਸਤੇ ਜੀ? ਇਹ ਤਾਂ ਰੁਟੀਨ ਆ, ਛੋਟੀ ਮੋਟੀ ਕਿਸੇ ਢਿੱਡ ਪੀੜ ਹੋ ਗਈ, ਕਿਸੇ ਫੋੜਾ ਹੋ ਗਿਆ, ਫਿੰਸੀ ਹੋ ਗਈ, ਕਿਸੇ ਨੂੰ ਮਾੜਾ ਮੋਟਾ ਬੁਖਾਰ ਹੈਗਾ, ਉਹਦੇ ਵਾਸਤੇ ਤਾਂ ਇਲਾਜ ਹੋ ਜੂ, ਤੇ ਜਿਹੜੇ ਮੋਟੇ ਕੋਈ ਬਿਮਾਰੀ ਪੈਂਦੀ ਹੈ ਉਹਦਾ ਇਲਾਜ ਹੋ ਜੂ ਜੀ। ਉਹ ਕਹਿੰਦੇ ਜਿਹੜੇ ਤੁਹਾਡੇ ਬਕਾਇਦਾ ਤੌਰ ਤੇ ਤੁਸੀਂ ਆਮ ਆਦਮੀ ਕਲੀਨਿਕ ਬਣਾਏ ਉੱਥੇ ਐਕਸਰੇ ਮਸ਼ੀਨ ਜੀ 2 ਵਜੇ ਤੋਂ ਬਾਅਦ ਬੰਦ, ਬਲੱਡ ਟੈਸਟ ਕਰਨ ਕੋਈ ਲੱਭਦਾ ਕੋਈ ਨੀ, ਇਹ ਦੋਸ਼ ਨੇ ਉਹਨਾਂ ਦੇ ਜੀ। ਨਹੀਂ ਕਹਿੰਦੇ ਜੀ ਸੱਚ ਗੱਲ ਹੈਗੀ ਹੈ, ਨਵਜੋਤ ਸਿੰਘ ਸਿੱਧੂ ਦੇ ਦੋਸ਼ ਨੇ। ਇਸ ਕਰਕੇ ਜਿਹੜੀ ਗੱਲ ਨਵਜੋਤ ਸਿੰਘ ਸਿੱਧੂ ਨੇ ਆਪਣੇ ਅੱਜ ਤਕਤੀ ਚ ਕੀਤੀ, ਆਪਣਾ ਭਾਸ਼ਣ ਝਾੜਿਆ ਤੇ ਚੱਲਦੇ ਬਣੇ ਨੇ, ਸਰਕਾਰਾਂ ਏਦਾਂ ਨਹੀਂ ਚੱਲਦੀ ਜੀ। ਲੋਕ ਸਵਾਲ ਪੁੱਛਦੇ ਨੇ ਉਹਦੇ ਜਵਾਬ ਦੇਣੇ ਪੈਂਦੇ ਆ, ਜੇ ਜਵਾਬ ਨਹੀਂ ਦਿਓਗੇ ਤੇ ਲੋਕ ਅੱਜ ਆਇਆ ਪੱਤਰਕਾਰ ਅੱਜ ਆਏ, ਕੱਲ੍ਹ ਤੁਹਾਡੀ ਕੋਈ ਗੱਲ ਸੁਣ ਵਾਸਤੇ ਨਹੀਂ ਹੋਵੇਗੀ, ਤੁਹਾਡੀ ਤਕਲੀਫ ਸੁਣ ਵਾਸਤੇ ਕੋਈ ਨਹੀਂ ਆਉਂਦਾ, ਤੁਹਾਡੇ ਕੋਲ ਸਵਾਲਾਂ ਦੇ ਜਵਾਬ ਲੈਣ ਵਾਸਤੇ ਲੋਕ ਜੀ। ਬਿਲਕੁਲ ਜੀ ਪੱਟੀ ਸਾਹਿਬ, ਮਾਨਸਾ ਜੇਲ੍ਹ ਦੇ ਵਿੱਚ ਇੱਕ ਵਾਇਰਲ ਵੀਡੀਓ ਹੋਈ ਸੀ ਕੈਦੀ ਦੀ, ਉਸ ਤੋਂ ਬਾਅਦ ਕੀ ਹੈ ਜੀ ਅਪਡੇਟ ਇਹਦੇ?
ਵੇਖੋ ਮਾਨਸਾ ਜੇਲ੍ਹ ਦੇ ਵਿੱਚ ਜਿਹੜੀ ਇੱਕ ਵੀਡੀਓ ਵਾਇਰਲ ਨਹੀਂ ਸੀ ਹੋਈ ਉੱਥੇ ਉੱਥੇ ਇੱਕ ਸੁਭਾਸ਼ ਚੰਦਰ ਨਾਂ ਦਾ ਜਿਹੜਾ ਸੀ ਇੱਕ ਕੈਦੀ ਸੀ ਜੀ ਤੇ ਸੁਭਾਸ਼ ਨੇ ਕੀ ਕੀਤਾ ਵੀ ਜਦੋਂ ਉਹ ਉੱਥੇ ਜੇਲ੍ਹ ਦੇ ਵਿੱਚ ਸੀਗਾ ਤੇ ਉਹਨੇ ਆ ਕੇ ਬਾਹਰ ਪ੍ਰੈਸ ਨੂੰ ਇਹ ਗੱਲ ਦੱਸੀ ਸੀ ਜੀ ਵੀ ਜੇਲ੍ਹਾਂ ਦੇ ਵਿੱਚ ਬੜੀ ਮੰਦੀ ਹਾਲ ਤੁਹਾਨੂੰ ਉਹਨੇ ਕਿਹਾ ਜੀ ਜੇਲ੍ਹਾਂ ਦੇ ਵਿੱਚ ਇੱਥੋਂ ਤੱਕ ਵੀ ਤੁਹਾਨੂੰ ਜਿਹੜੇ ਜਿਹੜੇ ਮੁਲਾਜ਼ਮ ਨੇ ਜਿਹੜੇ ਅਧਿਕਾਰੀ ਨੇ ਖੁਦ ਮੋਟੀਆਂ ਪੈਸਾਂ ਲੈ ਕੇ ਤੁਹਾਨੂੰ ਡਰੱਗ ਵੀ ਸਪਲਾਈ ਕਰਦੇ ਆ ਬੀੜੀਆਂ ਵੀ ਸਪਲਾਈ ਕਰਦੇ ਆ ਤੁਹਾਨੂੰ ਮੋਬਾਈਲ ਵੀ ਸਪਲਾਈ ਕਰਦੇ ਆ ਤੇ ਜਿਹੜਾ ਬੰਦਾ ਰਸੂਖਦਾਰ ਅਤੇ ਉੱਥੇ ਅਮੀਰ ਆ ਉਹਦੇ ਵਾਸਤੇ ਜੇਲ੍ਹ ਕੋਈ ਨੀ ਤੇ ਗਰੀਬ ਨੂੰ ਕੋਈ ਪੁੱਛਦਾ ਨੀ ਜੀ ਉੱਥੇ ਜਿਹੜੇ ਉਹਨਾਂ ਨੇ ਇਹ ਦੋਸ਼ ਲਾਏ ਸੀ ਬਕਾਇਦਾ ਤੌਰ ਤੇ ਤੇ ਉਹਨਾਂ ਦੀ ਇੱਕ ਡੀ ਆਈ ਜੀ ਨੇ ਇਨਕੁਆਇਰੀ ਕੀਤੀ ਡੀ ਆਈ ਜੀ ਨੇ ਇਨਕੁਆਇਰੀ ਕਰਨ ਤੋਂ ਬਾਅਦ ਜਿਹੜੇ ਜੇਲ੍ਹਾਂ ਦੇ ਇੱਕ ਡੀ ਜੀ ਪੀ ਨੇ ਹਰਪਾਲ ਸਿੰਘ ਉਹਨਾਂ ਨੇ ਐਕਸ਼ਨ ਲੈ ਕੇ ਦੋ ਜਿਹੜੇ ਸਹਾਇਕ ਸੁਪਰਡੈਂਟ ਸੀਗੇ ਉਹਨਾਂ ਨੂੰ ਬਕਾਇਦਾ ਤੌਰ ਤੇ ਸਸਪੈਂਡ ਕਰ ਦਿੱਤਾ ਵਾ ਤੇ ਨਾਲ ਚਾਰ ਜਿਹੜੇ ਸਿਪਾਹੀ ਸਸਪੈਂਡ ਕੀਤੇ ਜੀ ਛੇ ਬੰਦੇ ਸਸਪੈਂਡ ਕੀਤੇ ਨੇ ਸਸਪੈਂਡ ਤੁਸੀਂ ਅੱਜ ਕੀਤੇ ਹੋ ਕੱਲ ਨੂੰ ਬਹਾਲ ਵੀ ਹੋ ਜਾਣੀ ਚਾਹੀਦਾ ਹੈ ਵੀ ਜਿਹੜੇ ਇਹੋ ਜਿਹੇ ਦੇਸ਼ ਧਰੋਹੀ ਕੰਮ ਕਰਦੇ ਦੇਸ਼ ਧਰੋਹੀ ਮੈਂ ਕਹੂੰਗਾ ਜੀ ਕਿਉਂਕਿ ਬੱਚਿਆਂ ਨੂੰ ਜੇਲ੍ਹ ਚ ਜਿਹੜੇ ਬਰਬਾਦ ਕਰਦੇ ਨੇ ਉਹ ਦੇਸ਼ ਧਰੋਹੀ ਉਹਨਾਂ ਦੇ ਖਿਲਾਫ਼ ਧਾਰਾ 300 ਲਾ ਕੇ ਜੇ ਤੁਸੀਂ ਜਾਂਚ ਕਰਾ ਲਈ ਸੀ ਉਹ ਚ ਸਚਾਈ ਪਏਗੀ ਤੇ ਉਹ ਡਿਸਮਿਸ ਕੀਤਾ ਜਾਣਾ ਚਾਹੀਦਾ ਕਿਉਂ ਨੀ ਕੀਤੇ ਤੁਸੀਂ ਇਹਦਾ ਮਤਲਬ ਤੁਹਾਡੀ ਵੀ ਕਿਤੇ ਨਲੈਕੀ ਜੀ ਸਰਕਾਰ ਵੀ ਹੈਗੀ ਆ ਜੀ ਤੁਹਾਨੂੰ ਪਤਾ ਹੋਏਗਾ ਸੰਗਰੂਰ ਜੇਲ੍ਹ ਦੇ ਵਿੱਚ ਆਮਨਾ ਨਾਂ ਦਾ ਇੱਕ ਕੈਦੀ ਸੀਗਾ ਜੀ ਉਹਦੀ ਵੀਡੀਓ ਬਾਹਰ ਆਈ ਸੀ ਜੀ ਫਿਰ ਤੁਹਾਨੂੰ ਪਤਾ ਵੀ 26 ਜਨਵਰੀ ਜੋ 2023 ਨੂੰ ਇੱਕ ਖੂਨੀ ਗੈਂਗਵਾਰ ਜਿਹੜਾ ਗੋਇੰਦਵਾਲ ਜੇਲ੍ਹ ਚ ਹੋਇਆ ਜੀ ਉਹਦੇ ਵਿੱਚ ਮਨਮੋਹਨ ਸਿੰਘ ਇੱਕ ਤੇ ਮਨਮੋਹਨ ਸਿੰਘ ਮੋਹਣਾ ਤੇ ਇੱਕ ਮਨਦੀਪ ਸਿੰਘ ਤੂਫਾਨ ਦੋ ਗੈਂਗਸਟ ਜੱਗੂ ਲਾਰੈਂਸ ਬਿਸ਼ਮੋਈ ਗੈਂਗ ਨੇ ਮਾਰ ਜੀ ਉਹਨਾਂ ਨੇ ਉਹਦੀ ਮਾਰਨ ਦੀ ਬਕਾਇਦਾ ਤੌਰ ਤੇ ਵੀਡੀਓ ਵਾਇਰਲ ਕੀਤੀ ਸੀ ਜੀ ਪਿਆ ਮਾਰੇ ਪੈ ਜੇ ਅਸੀਂ ਕੀ ਕੀਤਾ ਉਹਦੇ ਚ ਉਸ ਤੋਂ ਬਾਅਦ ਬਠਿੰਡਾ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਮੋਈ ਦੀ ਇੱਕ ਵੀਡੀਓ ਜਾਰੀ ਹੋਈ ਤੁਹਾਨੂੰ ਪਤਾ ਹੋਏ ਜੀ ਤੇ ਸਾਡੇ ਡੀ ਜੀ ਪੀ ਸਾਹਿਬ ਨੇ ਵੀ ਸਾਡੇ ਅਧਿਕਾਰੀਆਂ ਨੇ ਕਿਹਾ ਜੀ ਵੀ ਸਾਡੀ ਜੇਲ੍ਹ ਦੀ ਨਹੀਂ ਤੇ ਤੀਜੇ ਦਿਨ ਉਹਦੀ ਇੱਕ ਹੋਰ ਵੀਡੀਓ ਜੋ ਰਾਏ ਵਾਇਰਲ ਹੋ ਗਈ ਜੀ ਉਸ ਤੋਂ ਬਾਅਦ ਅੱਜ ਤੱਕ ਸਰਕਾਰ ਦਾ ਪੁਲਿਸ ਦਾ ਜੇਲ੍ਹ ਅਧਿਕਾਰੀਆਂ ਦਾ ਕੋਈ ਜਵਾਬ ਤੱਕ ਨਹੀਂ ਆਇਆ ਵੀ ਇਹ ਵੀਡੀਓ ਕਿੱਥੋਂ ਦੀ ਨਹੀਂ ਪਤਾ ਲੱਗਿਆ ਸੀ ਉੱਥੇ ਕਿ ਜੇ ਇੱਥੋਂ ਤੱਕ ਜੇਲ੍ਹਾਂ ਦਾ ਹਾਲ ਆ ਜੇਲ੍ਹਾਂ ਬਾਰੇ ਤੇ ਮੇਰਾ ਇੱਕ ਮਿੱਤਰ ਉਹ ਕਹਿੰਦਾ ਰਿਟਾਇਰ ਹੋਇਆ ਜੇਲ੍ਹ ਦੇ ਵਿੱਚ ਬੜੀ ਦੁਖੀ ਨਾਲ ਪ੍ਰੀਮੈਚੁਰ ਰਿਟਾਇਰਮੈਂਟ ਲਾ ਦੀ ਇਸੇ ਕਰਕੇ ਉਹ ਕਹਿੰਦਾ ਜਿਹੜਾ ਨਸ਼ਾ ਤੁਹਾਨੂੰ ਬਾਹਰ ਨਹੀਂ ਮਿਲਦਾ ਤੁਹਾਨੂੰ ਜੇਬ ਚ ਪੈਸੇ ਖਰਚ ਕਰੋ ਆਸਾਨੀ ਹੋਣੀ ਜੀ ਜਿਹੜੀ ਬੈਰੀ ਬੀੜੀ ਇੱਥੇ ਬਾਹਰ ਜਾਈ ਆ ਉਹ 10 ਪੈਸੇ ਦੀ 20 ਪੈਸੇ ਦੀ ਉਹ ਤੁਹਾਨੂੰ 50 ਰੁਪਏ ਦੀ ਮਿਲੇਗੀ ਜੀ ਤੇ ਪੀਣ ਵਾਲੇ ਪੀਂਦੇ ਆ ਤੇ ਲੈਣ ਵਾਲੇ ਲੈਂਦੇ ਆ ਤੇ ਵੇਚਣ ਦੇ ਵੇਚਦੇ ਇਸੇ ਕਰਕੇ ਹਾਲਾਤ ਜੇਲ੍ਹਾਂ ਦੇ ਠੀਕ ਨਹੀਂ ਤੇ ਤੁਹਾਨੂੰ ਪਤਾ ਹੋਏਗਾ 1970 ਜਦੋਂ ਆਏ ਸੀ ਨਾ ਅਕਾਲੀ ਵੀਰ ਬਣੇ ਸੀ ਸਰਕਾਰ ਬਣੀ ਸੀ ਜੀ ਇਹਨਾਂ ਜੇਲ੍ਹਾਂ ਚ ਉਦੋਂ ਪੱਖੇ ਲਵਾਤੇ ਸੀ ਗਰਮੀ ਬੜੀ ਲੱਗਦੀ ਹੈ ਗਰਮੀ ਜੀ ਵੀ ਘੱਟੋ ਘੱਟ ਗਰਮੀ ਚ ਨਾ ਲੱਗੇ ਪੱਖੇ ਲਵਾਤੇ ਸਾਡਾ ਕੀ ਪਤਾ ਫਿਰ ਜੇਲ੍ਹ ਕਦੋਂ ਆ ਜਾਣਾ ਜੀ ਖੈਰ ਉਸ ਤੋਂ ਬਾਅਦ ਜੇਲ੍ਹ ਚ ਗਏ ਵੀ ਨਹੀਂ ਜੇਲ੍ਹ ਚ ਆ ਜਾਣਾ ਵਾ ਇਹਨਾਂ ਪੱਖੇ ਲਵਾਤੇ ਸੀ ਵੀ ਜੇਲ੍ਹਾਂ ਚ ਕੋਈ ਸਹੂਲਤ ਹੋ ਜਾਏ ਤੇ ਨਾਲ ਬਾਹਰ ਦੇਖਤਾ ਸੀ ਜੇਲ੍ਹ ਨੂੰ ਸੁਧਾਰ ਕਰ ਜੀ ਉਦੋਂ ਸੁਧਾਰ ਕਰ ਲਿਖਿਆ ਸੀ ਅੱਜ ਤੁਸੀਂ ਕੀ ਲਿਖੋ ਵੀ ਜਿਹੜੇ ਹਾਲਾਤ ਨੇ ਸਰਕਾਰ ਉੱਤੇ ਲਿਖਾ ਦੇ ਕੁਛ ਨਾ ਕੁਛ ਨਵਾਂ ਲੱਖ ਲਿਖਾ ਦਿਓ ਆਮ ਆਦਮੀ ਜੇਲ੍ਹ ਕੋਈ ਗੱਲ ਨਹੀਂ ਪਹੁੰਚ ਨਹੀਂ ਪੈਂਦਾ ਜੇ ਬਾਕੀ ਲਿਖਿਆ ਵੀ ਲਿਖਿਆ ਜਾ ਸਕਦਾ ਜੀ ਜੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਇੱਕ ਔਰਤ ਆਈ ਤੇ BSF ਨੇ ਕਹਿੰਦੇ ਉਹ ਤੋਂ ਜੀ $75 ਦੇ ਸਿੱਕੇ ਜਿਹੜੇ ਹੈਗੇ ਕੂੜੇਦਾਨ ਚ ਸਟਵਾ ਤੇ ਕੀ ਬਣੀ ਸੀ ਗੱਲ ਜੀ ਬਰਾੜ ਸਾਹਿਬ ਉਹ ਬੀਬੀ ਕੋਲੇ $75 ਦੇ ਜਿਹੜੇ ਸੀ ਸਿੱਕੇ ਸੀਗੇ ਤੇ ਉਹਨਾਂ ਕਿਹਾ ਬੀਬੀ ਤੂੰ ਇਹ ਲੈ ਕੇ ਨਹੀਂ ਜਾ ਜੀ ਉਹ ਕਹਿੰਦੇ ਤੁਸੀਂ ਰੱਖ ਲਓ ਕਹਿੰਦਾ ਅਸੀਂ ਨਹੀਂ ਰੱਖ ਸਕਦੇ ਉਹ ਕਹਿੰਦੇ ਔਰ ਡਸਟਬਿਨ ਚ ਪਾ ਜੀ ਉਹ ਬੀਬੀ ਨੂੰ $75 ਦੇ ਸਿੱਕੇ ਜਿਹੜੇ ਸੀ ਉਹ ਉਸ ਡਸਟਬਿਨ ਚ ਪਾਉਣੇ ਜੀ ਉਹ ਮੱਥਾ ਟੇਕਣ ਚਲੀ ਗਈ ਚਲੋ ਇਹ ਲੋਕਾਂ ਸਾਰਿਆਂ ਨੇ ਵੇਖਿਆ ਵੀ ਚਲੋ ਨਾਲ ਲੈ ਵੀ ਜਾਂਦੀ ਤੇ ਪੈਸੇ ਸੀ ਰੁਪਈਏ ਸੀ ਖਰਚ ਕਰ ਲੈਂਦੀ ਕੀ ਫਰਕ ਪੈਣ ਲੱਗਾ ਸੀ ਚਲੋ ਖੈਰ ਉਹਨਾਂ ਦੇ ਕੋਈ ਅਸੂਲ ਹੋਣਗੇ ਤਰੀਕੇ ਹੋਣਗੇ ਨਿਯਮ ਬਣਾਏ ਹੋਣਗੇ ਨਹੀਂ ਜਾਣ ਦਿੱਤਾ ਹੁਣ ਜਦੋਂ ਉਹਨੇ ਉੱਥੇ ਸੁੱਟ ਦਿੱਤੇ ਉਹ ਨਹੀਂ ਅਗਲੇ ਪਾਸੇ ਗਏ ਜਦੋਂ ਵਾਪਸ ਆਈ ਤੇ ਜਿਹੜੀ ਉੱਥੇ ਸਫਾਈ ਵਾਲੇ ਨੇ ਉਹਨਾਂ ਨੇ ਇਮਾਨਦਾਰੀ ਵਰਤੀ ਜੀ ਉਹਨੇ ਉਹਨਾਂ ਨੂੰ ਪੁੱਛਿਆ ਵੀ ਮੈਂ ਇਸ ਡਸਟਬਿਨ ਦੇ ਵਿੱਚ ਬਕਾਇਦਾ ਤੌਰ ਤੇ ਇੰਨੇ
चंगी गल सी जे कितने बी एस एफ वाले ओहदे सिक्के अपने कोल जमा कर लेते जो वापस बिलकुल जी लेकिन अजिहा नहीं हो सकिया। मैं सोचता कि एक धक्केशाही है जो तुम इतो जाने ना दर्शन करने वास्ते बी एस एफ वाले तो बड़ा रूड बिहेवियर करते जो बॉर्डर क्रॉस कर जाने इन्ना को प्यार देंगे मुहब्बत देंगे उन्होंने किसी नहीं बोलना किसी दीवान नहीं बोलना पूरे प्यार न करने चाहते हो। इस करके अस बी एस एफ को बेनती करा कि भाई इतने वो लोग लाए जाए जेडे वाकई धर्मी लोग हो बाबे नानक जी विचारधारा नूं समर्पित हो उन्हां नूं लाया जाए ताकि जो श्रद्धालु है उन्होंने प्यार न पे। बहुत सोहनी गल बिलकुल पट्टी साहब। तो दूजी गल कहते दिल्ली के इतिहासक गुरुद्वारा के दर्शन लिए आने वाले श्रद्धालुओं दिल्ली पुलिस वालों भेजे गए 1 करोड़ के चलान जी। दिल्ली के शीश गंदा गुरुद्वारे नाल ही जिन्हों पुरानी दिल्ली भी कह दें जी लाल किला वा ते लाल किले की इबादत बड़ी है इतने इतों कई काले जड़े आदेश गुजारे होंगे रहे साडे प्रधानमंत्री साहब ने बकायदा उस लाल किले से खलो के नहीं गल कही कि वह लाल किला वा जिथों काले कानून बनते रहे ते काले आदेश जारी होंगे रहे काले हुक्म जारी होंगे तो उन्होंने हुक्मों वो भी सीगा हिंद की चादर श्री गुरु तेग बहादुर साहब न शहीद करने वास्ते उन्होंने साथियों वास्ते इस लाल किले तो काले जिले से अभी चले जी। अज सरकार के दी जेड़ा शीशगंज गुरुद्वारे के सामने प्रसिद्ध जिस संगत ने एंटर करना जी उत्थे करता नो एंट्री जोन। जे नो एंट्री जोन कोई भी अपने मोटरसाइकिल से आया कोई अपनी कार से आया वा उन्हें पार्किंग जी थले उरे जी उत्थे गड्डी पार्क करनी वो लेके जाऊगा तो फिर ही पार्क करूंगा बिल्कुल जी। हुण जो नो एंट्री जोन च तुसी जाने हो ते तुहाडी फोटो खिंची जाती है तुहाडे नंबर के उत्ते चलान आ जाता लो जी तुहानू इन्ना जुर्माना पै गया तुसी नो एंट्री जोन च एंटर जी। ਉਹਦੇ ਵਿੱਚ ਹੁਣ ਤੱਕ ਜਿਹੜੀ ਜਿਹੜਾ ਜੀਕੇ ਆ ਮਨਜੀਤ ਸਿੰਘ ਜੀਕੇ ਸਾਬਕਾ ਪ੍ਰਧਾਨ ਜਿਹੜੇ ਦਿੱਲੀ ਕਮੇਟੀ ਦੇ ਉਹਨਾਂ ਨੇ ਇਹ ਗੱਲ ਸਾਰੀ ਕੱਢੀ ਹੈ ਤੇ ਲੋਕਾਂ ਨੇ ਸ਼ਿਕਾਇਤ ਕੀਤੀ ਹੈ ਤੇ ਉਹਨਾਂ ਕਿਹਾ ਸਾਡੇ ਕੋਲ ਸ਼ਿਕਾਇਤਾਂ ਆਈਆਂ ਨੇ ਹੁਣ ਤੱਕ ਸਿੱਖ ਸ਼ਰਧਾਲੂਆਂ ਨੂੰ ਕਰੀਬ ਕਰੀਬ 1 ਕਰੋੜ ਦੇ ਜੁਰਮਾਨੇ ਦੇ ਜਿਹੜੇ ਅਸੀਂ ਲੋਕ ਜੀ ਘਰਾਂ 'ਚ ਚਲਾਣ ਪੁੱਟੇ ਉਹਨਾਂ ਨੇ ਇੱਕ ਪੱਤਰ ਲਿਖਿਆ ਵੀ ਉੱਥੋਂ ਦੇ ਕਮਿਸ਼ਨ ਨੂੰ ਭਾਈ ਇਹ ਧਾਰਮਿਕ ਇਹ ਧਰਮ ਦੀ ਪ੍ਰਵਿਰਤੀ ਵਾਲੇ ਲੋਕ ਨੇ ਇਹ ਧਾਰਮਿਕ ਲੋਕ ਨੇ ਇਹ ਕੋਈ ਡਾਕਾ ਮਾਰਨ ਨਹੀਂ ਆਏ ਕਿਸੇ ਦਾ ਕੁਛ ਵਿਗਾੜਨ ਨਹੀਂ ਆਏ ਕੋਈ ਇਹੋ ਜਿਹਾ ਪ੍ਰਬੰਧ ਕਰੋ ਵੀ ਪਾਰਕਿੰਗ ਤੱਕ ਗੱਡੀ ਵੀ ਜਾ ਸਕੇ ਤੇ ਮੋਟਰਸਾਈਕਲ ਜੀ। ਹੁਣ ਉਹਨਾਂ ਤੇ ਇੰਨੀ ਗੱਲ ਕਹਿਤੀ ਪਰ ਜਿਹੜੇ ਵੱਡੇ ਵੱਡੇ ਨੰਬਰਦਾਰ ਨੇ ਉੱਥੇ ਜਿਹੜੇ ਭਾਜਪਾ 'ਚ ਬੈਠੇ ਨੇ ਅਸੀਂ ਜਾ ਕੇ ਉੱਥੇ ਆਹ ਕਰ ਦਿਆਂਗੇ ਤੇ ਅਸੀਂ ਜਾ ਕੇ ਉਹ ਕਰ ਦਿਆਂਗੇ ਉੱਥੇ ਜਿਹੜੇ ਸਾਡੇ ਬੰਦੀ ਸਿੰਘ ਰਿਹਾ ਕਰਾ ਦਿਆਂਗੇ ਅਸੀਂ ਅੱਜ ਬੋਲੇ ਹੋ ਬਿਲਕੁਲ ਜੀ। ਅੱਜ ਉਹਨਾਂ ਦੇ ਮੂੰਹ ਕਿਉਂ ਸੀਤੇ ਗਏ ਅੱਜ ਉਹਨਾਂ ਮੂੰਹ ਚ ਘੂਣੀਆਂ ਕੋ ਬਾਲੀਆਂ ਨੇ ਅੱਜ ਬੋਲਦੇ ਹੋ। ਜੇ ਹੁੰਦੀ ਕਾਂਗਰਸ ਦੀ ਸਰਕਾਰ ਤੇ ਇਹਨਾਂ ਨੇ ਪਿੱਟ ਪਿੱਟ ਕੇ ਨੀਲੇ ਹੋ ਜਾਣਾ ਸੀ ਭਾਈ ਸਾਡਾ ਤੇ ਬਰਬਾਦ ਕਰਦਾ ਸਾਡੇ ਤੇ ਕੋਈ ਹੋਰ ਤਰਾਸੀ ਲਿਆਤੀ ਬੜਾ ਕੁਛ ਕਰਨਾ ਸੀਗਾ ਕਿਉਂ ਨੀ ਬੋਲੇ ਅੱਜ। ਅਸੀਂ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਅਪੀਲ ਵੀ ਕਰਦੇ ਹਾਂ ਕਿ ਜੇ ਤੁਹਾਡੀ ਸਰਕਾਰ ਤੇ ਮਾੜੀ ਮੋਟੀ ਕੋਈ ਸੁਣਵਾਈ ਹੈਗੀ ਆ ਜੀ ਇਸ ਮਾਮਲੇ ਦਾ ਹੱਲ ਕਰਾਓ। ਦਿੱਲੀ ਕਮੇਟੀ ਦੀ ਡਿਊਟੀ ਬਣਦੀ ਹੈ ਕਿਉਂਕਿ ਦਿੱਲੀ ਕਮੇਟੀ ਜਿਹੜੇ ਪ੍ਰਬੰਧਕ ਨੇ ਇਸ ਵੇਲੇ ਅੱਜ ਕੱਲ੍ਹ ਭਾਜਪਾ ਦੇ ਸ਼ਿਸ਼ੇ ਮਨਜਿੰਦਰ ਸਿੰਘ ਸਿਰਸਾ ਜਿਹੜੇ ਭਾਜਪਾ ਚ ਆਪਣੇ ਆਪ ਨੂੰ ਬੜੇ ਵੱਡੇ ਲੀਡਰ ਖੋਦੇ ਕਹਿੰਦੇ ਸਿੱਧੀ ਪ੍ਰਧਾਨ ਮੰਤਰੀ ਨਾਲ ਗੱਲ ਆ ਤੇ ਫਿਰ ਜੇ ਸਿੱਖਾਂ ਨੂੰ ਉੱਥੇ ਇਹੋ ਜਿਹੇ ਨੋਟਿਸ ਆਉਣੇ ਆ ਤੇ ਫਿਰ ਸਿੱਖਾਂ ਤੇ ਤਸ਼ੱਦਦ ਇਹੋ ਜਿਹੇ ਹੋਣੇ ਆ ਤੇ ਫਿਰ ਤੁਹਾਡਾ ਫਾਇਦਾ ਕਿਤੇ ਵੀ ਬਿਲਕੁਲ ਜੀ। ਫਿਰ ਤਾਂ ਅਸੀਂ ਕਹਾਂਗੇ ਭਾਈ ਤੁਸੀਂ ਜਿਹੜੀਆਂ ਧੋਤੀਆਂ ਪਾ ਦਿਓ ਚੰਗੀ ਗੱਲ ਆ ਕੀ ਲੋੜ ਤੁਹਾਨੂੰ ਉੱਥੇ ਬਹਿਣ ਦੀ ਠੀਕ ਆ ਜਿੱਦਾਂ ਚੱਲਦਾ ਚੱਲੀ ਜਾਣ ਦਿਓ ਲੇਕਿਨ ਮਨਜੀਤ ਸਿੰਘ ਜੀਕੇ ਨੇ ਪਹਿਲ ਵਧੀ ਕਰਮ ਜਿਹੜਾ ਕੰਮ ਕੀਤਾ ਵਾ ਜੀ ਚੰਗੀ ਗੱਲ ਆ ਬਹੁਤ ਸਿਆਣੀ ਗੱਲ ਆ ਅਸੀਂ ਉਹਦਾ ਸਵਾਗਤ ਕਰਦੇ ਹਾਂ।
ਚਾਹੀਦਾ ਪੁਲਿਸ ਨੂੰ ਨੋ ਐਂਟਰੀ ਜ਼ੋਨ ਦੇ ਵਿੱਚੋਂ ਕਿਸੇ ਪਾਸੇ ਉਹਨਾਂ ਨੂੰ ਐਂਟਰੀ ਦਿੱਤੀ ਜਾਵੇ ਤਾਂ ਕਿ ਉਹ ਆਪਣੀਆਂ ਗੱਡੀਆਂ ਪਾਰ ਜਿਹੜੀਆਂ ਥੱਲੇ ਭੋਰੇ 'ਚ ਕਰਕੇ ਅਤੇ ਮੱਥਾ ਟੇਕ ਸਕਣ, ਆਪਣੇ ਗੁਰੂ ਦੇ ਦਰਸ਼ਨ ਕਰ ਸਕਣ। ਜੇ ਨਹੀਂ ਤਾਂ ਫਿਰ ਉਮੀਦ ਹੈ ਕਿ ਇਹ ਮਾਮਲਾ ਅਦਾਲਤ ਤੱਕ ਜਾਏਗਾ। ਬਿਲਕੁਲ ਜੀ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਸਮੇਂ ਜਿਹੜੀਆਂ ਗ੍ਰਾਂਟਾਂ ਵੰਡੀਆਂ ਗਈਆਂ ਸੀ, ਕਹਿੰਦੇ ਉਹ ਵੀ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਜੀ, ਇੱਕ ਹੋਰ ਮੁਕੱਦਮਾ ਕਿਹਦੇ ਦਰਜ ਹੋ ਸਕਦਾ, ਕਿਹਦੀ ਗੱਲ ਕਰ ਰਿਹਾ ਇਹ? ਵੇਖੋ, ਮਨਪ੍ਰੀਤ ਸਿੰਘ ਬਾਦਲ ਜੀ, ਮਨਪ੍ਰੀਤ ਸਿੰਘ ਬਾਦਲ ਦੇ ਖਿਲਾਫ ਐਲ ਓ ਸੀ ਵੀ ਜਾਰੀ ਕਰਤੀ, ਉਹਨਾਂ ਦੇ ਖਿਲਾਫ਼ ਤੁਸੀਂ ਇੱਕ ਜਿਹੜਾ ਕਮਰਸ਼ੀਅਲ ਪਲਾਟ ਸੀ ਉਹਨੂੰ ਰੈਜੀਡੈਂਟ ਬਣਾ ਕੇ ਖਰੀਦਣ ਦੀ ਵੀ ਗੱਲ ਕਰਤੀ, ਲੇਕਿਨ ਸਿੱਧਾ ਨਹੀਂ ਖਰੀਦਿਆ ਜੀ। ਭਾਵੇਂ ਉਹ ਕਿਸੇ ਹੋਰ ਨੇ ਪਹਿਲਾਂ ਖਰੀਦਿਆ ਤੇ 6 ਮਹੀਨੇ ਬਾਅਦ ਉਹਨਾਂ ਕੋਲ ਮਨਪ੍ਰੀਤ ਬਾਦਲ ਨੇ ਰਜਿਸਟਰੀ ਕਰਾਈ ਆਪਣੇ ਨਾਂ ਤੇ। ਮੈਂ ਇਹ ਦੱਸ ਦਿਆਂ, ਮਾਨਸਾ ਤੁਹਾਡੀ ਇਸ ਚੀਜ਼ ਦਾ ਕੱਖ ਨਹੀਂ ਹੈ ਬਾਈ ਜੀ, ਜੋ ਮਰਜ਼ੀ ਕਰ ਲਓ। ਮਨਪ੍ਰੀਤ ਕਾਨੂੰਨੀ ਤੌਰ ਤੇ ਤੇ ਨਿਯਮਾਂ ਦੇ ਤੌਰ ਤੇ ਉਹਨੇ ਕਿਸੇ ਪ੍ਰਕਾਰ ਦੀ ਉਲੰਘਣਾ ਨਹੀਂ ਕੀਤੀ ਹੋਊਗੀ, ਉਹਨੇ ਡਾਕੂਮੈਂਟ ਪੂਰੇ ਕੀਤੇ ਹੋਣਗੇ, ਭਾਵੇਂ ਕੈਬਨਿਟ ਤੋਂ ਪਾਸ ਕਰਾਇਆ ਹੋਵੇ, ਭਾਵੇਂ ਜਿੱਥੋਂ ਮਰਜ਼ੀ ਪਾਸ ਕਰਾਇਆ ਜੀ। ਬਠਿੰਡਾ ਡਿਵੈਲਪਮੈਂਟ ਅਥਾਰਟੀ ਜਿਹੜੇ ਇੱਕ ਉਸ ਟਾਈਮ ਤੇ ਵਿਕਾਸ ਵਿਕਰਮਜੀਤ ਸਿੰਘ ਚੀਵੀ ਸ਼ਾਇਦ ਜੀ ਜੀ, ਜਿਹੜੇ ਉਹ ਕਾਫੀ ਦੇਰ ਜਦੋਂ ਰਵੀ ਸਿੱਧੂ ਦੀ ਭਰਤੀ ਹੋਈ ਸੀ ਉਸ ਭਰਤੀ ਦੇ ਵਿੱਚ ਆਏ ਜੀ, ਉਸ ਭਰਤੀ ਦੇ ਵਿੱਚ ਆ ਕੇ ਮੁੜ ਕੇ ਉਹਨਾਂ ਦੀ ਜਿਹੜੀ ਸੀ ਉਹ ਪੀ ਸੀ ਐਸ ਕੈਂਸਲ ਹੋ ਗਈ ਤੇ 2 ਕੋਰਟ ਕੇ ਚੱਲਦਾ ਰਿਹਾ ਤੇ 2002 ਤੋਂ ਲੈ ਕੇ 2015 ਦੇ ਵਿੱਚ ਆ ਕੇ ਉਹ ਬਹਾਲ ਹੋ ਗਏ ਤੇ ਉਹਨਾਂ ਦੀ ਪੀ ਸੀ ਬਹਾਲ ਹੋ ਗਈ। ਪੀ ਸੀ ਬਹਾਲ ਹੋਣ ਤੋਂ ਬਾਅਦ ਉਹ ਮੰਤਰੀ ਦੇ ਕੰਟੈਕਟ 'ਚ ਆ ਗਏ ਤੇ ਮੰਤਰੀ ਨੇ ਉਹਨਾਂ ਕੋਲ ਆਹ ਕੰਮ ਕਰਾ ਦਿੱਤਾ ਜੀ। ਅੱਜ ਕੱਲ ਉਹ ਏ ਡੀ ਸੀ ਨੇ ਮੁਕਤਸਰ, ਉਹਨਾਂ ਦੇ ਖਿਲਾਫ਼ ਵੀ ਪਰਚਾ ਦਰਜ ਹੋਇਆ ਤੇ ਇੱਕ ਪੰਕਜ ਆ ਜਿਹੜਾ ਉਸ ਟਾਈਮ ਦੇ ਉੱਤੇ ਪ੍ਰਬੰਧਕ ਰਹੇ ਨੇ ਜਿਹੜੇ ਬਠਿੰਡਾ ਅਥਾਰਟੀ ਡਿਵੈਲਪਮੈਂਟ ਅਥਾਰਟੀ ਦੇ, ਉਹਨਾਂ ਤੇ ਫਰਚਾ ਦਰਜ ਹੋਇਆ ਜੀ। ਇੱਕ ਅਮਨਦੀਪ ਆ, ਇੱਕ ਰਜੀਵ ਆ, ਇੱਕ ਵਿਕਾਸ ਹੈ। ਰਜੀਵ ਤੇ ਵਿਕਾਸ ਉਹ ਲੋਕ ਨੇ ਜਿਹਨਾਂ ਨੇ ਉਹਨਾਂ ਨੇ ਪਹਿਲਾਂ ਆਨਲਾਈਨ ਟੈਂਡਰ ਭਰਿਆ ਸੀਗਾ ਤੇ ਉਹ ਪਲਾਟ ਖਰੀਦੇ ਜੀ, ਹੁਣ ਉਹਨਾਂ ਕੋਲੋਂ ਗਾਹ ਮਨਪ੍ਰੀਤ ਨੇ ਖਰੀਦੇ ਨੇ। ਹੁਣ ਮਨਪ੍ਰੀਤ ਦੇ ਉੱਤੇ ਜਦੋਂ ਪਹਿਲਾਂ ਇਹੀ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ, ਮਨਪ੍ਰੀਤ ਸਾਹਿਬ ਮੰਤਰੀ ਸੀਗੇ ਤੇ ਮੈਂ ਐਮ ਪੀ ਸੀਗਾ, ਤੇ ਜਦੋਂ ਕਿਤੇ ਅਸੀਂ ਕਿਤੇ ਸੜਕ ਤੇ ਇਕੱਠੇ ਹੁੰਦੇ ਤੇ ਮਨਪ੍ਰੀਤ ਮੈਨੂੰ ਕਹਿ ਦਿੰਦਾ ਹੁੰਦਾ ਸੀ ਵੀ ਆਪ ਵੀ ਭਗਵਾਨ ਦੀ ਤਰ੍ਹਾਂ ਗੱਡੀ ਮਰੀ ਚ ਬਹਿ ਜਾ, ਆਪਾਂ ਗੱਲਾਂ ਪਤਾ ਕਰ ਲੈਣਾ, ਤੇਰੀ ਗੱਡੀ ਇੱਥੇ ਕਿੱਥੇ ਪਈ ਹੋਈ ਜੀ। ਤੇ ਅਸੀਂ ਕਈ ਕਈ ਮੀਲ ਇਕੱਠੇ ਹੀ ਗੱਲਾਂ ਬਾਤਾਂ ਕਰਦੇ ਰਹਿੰਦੇ, ਇੰਨੀ ਨੇੜ ਤਾਂ ਟ੍ਰਿਪਲ ਪੀ ਜਦੋਂ ਬਣਾਈ ਆ ਭਗਵੰਤ ਮਾਨ 2 ਆਈ ਸੀ ਸੀਗਾ, ਸੈਕਿੰਡ ਕਮਾਂਡ ਟ੍ਰਿਪਲ ਪੀ ਦਾ ਸੀਗਾ ਉਸ ਟਾਈਮ ਦੇ ਉੱਤੇ ਜੀ, ਤੇ ਉਸ ਟਾਈਮ ਤੇ ਇਮਾਨਦਾਰੀ ਦੀਆਂ ਜਿਹੜੀਆਂ ਸੀ ਮੰਤਰੀ ਦੇ ਉਹਦੇ ਗੋਲਾਂ ਨਹੀਂ ਸੀ ਸਕਦੇ ਜੀ। ਲੇਕਿਨ ਅੱਜ ਉਹ ਕਹਿੰਦਾ ਇਹਦੇ ਨਾਲ ਦਾ ਪ੍ਰਿਸ਼ਤ ਬੰਦਾ ਨਹੀਂ, ਇਹਨਾਂ ਦੀ ਜਦੋਂ ਖੜਕੀ ਤੇ ਉਹਨੇ ਕਹਿਤਾ ਮੰਤਰੀ ਬਾਦਲ ਨੇ ਵੀ ਇਹ ਵਿਅਕਤੀ ਉਹ ਆ ਜਿਹੜੀ ਮੇਰੀ ਗੱਡੀ ਦੀ ਡਿੱਗੀ ਦੀ ਸ਼ਰਾਬ ਪੀ ਕੇ ਲੁੱਟਿਆ ਹੁੰਦਾ ਜੀ। ਅੱਗੋਂ ਉਹਨੇ ਜਵਾਬ ਦਿੱਤਾ ਵੀ ਤੇਰੇ ਇੱਕ ਇੱਕ ਕਿੰਨੂ ਬਾਰੇ ਮੈਨੂੰ ਨੌਲੇਜ ਆ ਜੀ, ਉਹਦੇ 'ਚ ਕੀ ਕੁਛ ਤੁਸੀਂ ਕੀਤਾ ਤੇ ਕੀ ਕੁਛ ਨਹੀਂ ਕੀਤਾ। ਹੁਣ ਇਹਨਾਂ ਦੀ ਬਦਲਾ ਲੂ ਭਾਵਨਾ ਦੀ ਗੱਲ ਕਿਸ ਲਈ ਤਹਿਤ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ, ਲੇਕਿਨ ਉਹ ਪਲਾਟ 2 1500 ਗਜ ਦੇ ਖਰੀਦੇ ਗਏ ਨੇ ਜੀ, ਤੇ ਉਹਦੇ ਵਿੱਚ ਹੁਣ ਤੱਕ ਵਿਜੀਲੈਂਸ ਇਹ ਕਹਿੰਦੀ ਆ ਵੀ 65 ਲੱਖ ਰੁਪਏ ਦਾ ਚੂਨਾ ਜਿਹੜਾ ਵਾ ਉਹ ਸਰਕਾਰ ਨੂੰ ਮਿਲਦਾ ਜੀ। ਚਲੋ ਲੱਗਾ ਹੋਊ। ਉਸ ਤੋਂ ਬਾਅਦ ਵਿਜੀਲੈਂਸ ਇਹ ਕਹਿਤਾ ਵੀ ਜਿਹੜੀ ਜਾਇਦਾਦ ਬਣਾਈ ਹੈ ਮਨਪ੍ਰੀਤ ਬਾਦਲ ਨੇ ਜੀ, ਉਹਦੀ ਵੀ ਜਾਂਚ ਕਰ ਰਹੇ ਤੇ ਆਪਣੇ ਸੋਰਸਾਂ ਤੋਂ ਵੱਧ ਅਸੀਂ ਜ਼ਮੀਨ ਕਿੰਨੀ ਬਣਾਈ ਜੀ। ਹੁਣ ਤੀਸਰਾ ਕੇਸ ਉਹਨਾਂ ਦੇ ਖਿਲਾਫ਼ ਇੱਕ ਹੋਰ ਪਾਤਾ ਵੀ ਜਦੋਂ ਮਨਪ੍ਰੀਤ ਬਾਦਲ ਚੰਨੀ ਸਰਕਾਰ ਦੇ ਵਿੱਚ ਵਿੱਤ ਮੰਤਰੀ ਸੀਗਾ ਜੀ, ਉਸ ਟਾਈਮ ਤੇ ਮਨਪ੍ਰੀਤ ਦੀ ਤੇ ਚੰਨੀ ਦੀ ਕੋਠੀ ਜਿਹੜੀ ਉਹ ਲਾਗੋ ਲੱਗ ਗਈ ਜੀ, ਤੇ ਚੰਨੀ ਸਾਹਿਬ ਜ਼ਿਆਦਾ ਸਮਾਂ ਜਿਹੜਾ ਸੀ ਉਹ ਮਨਪ੍ਰੀਤ ਕੋਲ ਬੈਠੇ ਗੱਲਾਂ ਕਰਦੇ ਸੀ, ਬਾਤਾਂ ਕਰਦੇ ਸੀ, ਤੇ ਮਨਪ੍ਰੀਤ ਆਪਣੇ ਤਰੀਕੇ ਨਾਲ ਜਿੱਦਾਂ ਉਹ ਕਰਦਾ ਹੁੰਦਾ ਗੱਲਾਂ ਦਾ ਗਲਾਦੜ, ਉਹਨਾਂ ਨੂੰ ਪ੍ਰਭਾਵ ਦਿੰਦਾ ਸੀ ਆਪਾਂ ਕਰਦੀ ਹੈ ਆਪਾਂ ਉਹ ਕਰਦੀ ਹੈ, ਤੇ ਉਸ ਟਾਈਮ ਤੇ ਗ੍ਰਾਂਟਾਂ ਇਹਨੇ ਬਹੁਤ ਜਾਰੀ ਕੀਤੀ ਆਪਣੇ ਹਲਕੇ ਜੀ। ਉਹਨਾਂ ਗ੍ਰਾਂਟਾਂ ਦਾ ਹਿਸਾਬ ਕਹਿੰਦੀ ਅਸੀਂ ਲੈਣਾ ਵੀ ਇਹ ਗ੍ਰਾਂਟਾਂ ਜਾਰੀ ਕੀਤੀਆਂ ਤੇ ਕਿੰਨੇ ਪਰਸੈਂਟ ਚਾਹੀਦੇ ਸੀ, ਕਿੰਨੇ ਪਰਸੈਂਟ ਕੀਤੀਆਂ ਗਈਆਂ, ਤੇ ਗ੍ਰਾਂਟਾਂ ਦਾ ਬਣਿਆ ਜੀ। ਇਸ ਕਰਕੇ ਮਨਪ੍ਰੀਤ ਜਿਹੜਾ ਇਸ ਵੇਲੇ ਸੁੱਤਾ ਫਸਿਆ, ਭਾਵੇਂ ਇਹਨਾਂ ਕੇਸਾਂ ਦਾ ਬਣਦਾ ਕੁਛ ਨੀ ਹੁੰਦਾ ਬਰਾਕ ਸਾਹਿਬ ਜੀ, ਬਿਲਕੁਲ ਇਹ ਕੇਸ ਆਖਿਰਕਾਰ ਖਾਰਜ ਖੂਰਜ ਹੀ ਹੁੰਦੇ ਆ ਜੀ, ਤੁਹਾਡੇ ਸਾਹਮਣੇ ਹੀ ਹੈ। ਇੱਕ ਵਾਰੀ ਵਕਤ ਪੈ ਜਾਂਦਾ, ਸੁੰਦਰ ਸ਼ਾਮ ਰੋੜਾ ਜੀ, ਜਿਹਦੇ ਕੋਲੋਂ 50 ਲੱਖ ਰੁਪਇਆ ਬਰਾਮਦ ਕੀਤੇ ਗਏ ਜੀ, ਸ਼ਰਿਆਮ ਕੀਤੇ ਗਏ। ਮਨਮੋਹਨ ਸ਼ਰਮਾ ਨੇ ਫੜਾਤਾ ਜੀ, ਮੈਨੂੰ 50 ਲੱਖ ਦੀ ਆਫਰ ਆਈ ਹੈ, ਤੇ ਵਰਿੰਦਰ ਸ਼ਰਮਾ ਨੇ ਕਹਿਤਾ ਵੀ ਚੱਕ ਲਓ ਬੰਦਾ। ਅੱਜ ਸੁੰਦਰ ਸ਼ਾਮ ਅਰੋੜਾ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਹਾਈਕੋਰਟ ਗਿਆ
ਜੀ ਹਾਈ ਕੋਰਟ ਦੇ ਵਕੀਲ ਨੇ ਜਿਹੜੀ ਪਟੀਸ਼ਨ ਪਾਈ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਆਹ ਜਿਹੜਾ ਪੈਸਾ ਦਾ ਮਾਮਲਾ ਉਹ ਵਿਜੀਲੈਂਸ ਸੈਂਟਰ ਨਹੀਂ ਕਰ ਸਕਦੀ ਜੀ ਇਹਦੇ ਵਿੱਚ ਜੇ ਮੈਨੂੰ ਪੁੱਛ ਪੜਤਾਲ ਕਰਨੀ ਹੈ ਤੇ ਇਨਕਮ ਟੈਕਸ ਵਿਭਾਗ ਕਰੇ ਜੀ ਮੈਂ ਜਵਾਬ ਦੇਵਾਂਗਾ ਉਸ ਤੇ ਤੁਹਾਨੂੰ ਪਤਾ ਹੋਏ ਸੁਖਰਾਮ ਦੇ ਘਰੋਂ 3 ਕਰੋੜ ਰੁਪਇਆ ਫੜਿਆ ਗਿਆ ਸੀ ਉਹ ਕੇਸ ਤੋਂ ਬਰੀ ਹੋ ਗਿਆ ਤੇ 3 ਕਰੋੜ ਵਾਪਸ ਕਰਨਾ ਪਿਆ ਸੀ ਤੁਹਾਨੂੰ ਸੀਬੀਆਈ ਜੀ ਤੇ ਉਹਨੇ ਕਹਿਤਾ ਸੀ ਬਾਕੀ ਮੈਂ ਆਪੇ ਇਨਕਮ ਟੈਕਸ ਵਿਭਾਗ ਨਾਲ ਨਿਬੜ ਲੂੰਗਾ ਜੋ ਜੁਰਮਾਨਾ ਪੈ ਕੇ ਮੈਂ ਅਦਾ ਕਰ ਦੂੰਗਾ ਕੋਈ ਗੱਲ ਨਹੀਂ ਇਸ ਕਰਕੇ ਜੇ ਸਾਡਾ ਕਾਨੂੰਨ ਜਿਹੜਾ ਇਹੋ ਜਿਹਾ ਵਾ ਇਹਦੀ ਦੂਰ ਦੀ ਕੌਡੀ ਹੈ ਇਹਦੇ ਖਜੂਰ ਤੇ ਚੜਿਆ ਵਾ ਸਾਡਾ ਕਾਨੂੰਨ ਤੇ ਉਹਨੂੰ ਥੱਲੇ ਆਉਂਦਿਆਂ ਟਾਈਮ ਲੱਗਦਾ ਵਾ ਜਿਹਨੇ ਚਲੂ ਤਾਂ ਇਹਨਾਂ ਨੂੰ ਇਹਨਾਂ ਦੇ ਕੇਸ ਚੱਲਣੇ ਆ ਫਾਈਨਲ ਹੋਏ ਤੇ ਤੁਹਾਡੀ ਸਰਕਾਰ ਪਤਾ ਨਹੀਂ ਰਹਿਣੀ ਤੇ ਫਿਰ ਆਹ ਜਿਹੜੀ ਗਰੀਬ ਨਾ ਵਿਚਾਰੇ ਚੁਣੇ ਗਏ ਐਮ ਐਲ ਏ ਜਿਹੜੇ ਬੰਧੂਆ ਮਜ਼ਦੂਰ ਨੇ ਅੱਜ ਜਿਹਦੇ ਬਾਰੇ ਬਾਜਵਾ ਸਾਹਿਬ ਕਹਿੰਦੇ ਵੀ 32 ਐਮ ਐਲ ਏ ਬਾਜਵਾ ਸਾਹਿਬ ਦੇ ਕਹਿਣੇ ਸੀ 42 ਕਹਿੰਦੇ ਹੋ ਜੀ ਘੱਟੋ ਘੱਟ ਜਿਹੜੀ ਸਰਕਾਰ ਤੇ ਬਣ ਜਾਂਦੀ ਬਿਲਕੁਲ ਜੀ ਤੁਹਾਡੀ 32 ਤੇ ਸਰਕਾਰ ਨੀ ਬਣਦੀ ਉਹ ਤਾਂ ਵਿਚਾਰੇ ਬੰਧੂਆ ਮਜ਼ਦੂਰ ਬੋਲਦੇ ਹੀ ਨੀ ਮੰਤਰੀ ਨੀ ਬੋਲਦੇ ਐਮ ਐਲ ਏ ਕਿੱਥੋਂ ਬੋਲਣਾ ਬਿਲਕੁਲ ਜੀ ਇਸ ਕਰਕੇ ਹੁਣ ਮਨਪ੍ਰੀਤ ਬਾਦਲ ਦੀਆਂ ਜਿਹੜੀਆਂ ਮੁਸ਼ਕਲਾਂ ਸਰਕਾਰ ਵਧਾ ਰਹੀ ਆ ਭਾਵੇਂ ਬੜੇ ਬੜੇ ਪੁੱਛਣਾ ਉਹਨਾਂ ਨੇ ਇੱਕ ਬੇਲ ਐਂਟੀ ਬੇਲ ਅਪਲਾਈ ਕੀਤੀ ਸੈਸ਼ਨ ਜੱਜ ਕੋਲੇ ਲੇਕਿਨ ਸੈਸ਼ਨ ਜੱਜ ਨੇ ਵਰੰਟ ਜਾਰੀ ਕਰਤੇ ਉਹਨਾਂ ਨੇ ਜੀ ਜੋ ਵਰੰਟ ਜਾਰੀ ਕਰਤੇ ਤਾਂ ਹਾਈਕੋਰਟ ਬੇਲ ਬਸ ਜਾਣਗੇ ਪਤਾ ਲੱਗਾ ਵੀ ਉਹ ਪਿਛਲੇ 65 ਜ਼ਿਲ੍ਹਿਆਂ ਤੋਂ ਵਿਦੇਸ਼ ਦੇ ਵਿੱਚ ਬੈਠੇ ਨੇ ਮਨਪ੍ਰੀਤ ਬਾਦਲ ਹੋਣੀ ਜੀ ਜੇ ਵਿਦੇਸ਼ ਚ ਬੈਠੇ ਤੇ ਫਿਰ ਕਿੱਥੋਂ ਫੜ ਲੈਣਗੇ ਤੇ ਕਹਿੰਦੇ ਜੀ ਅਸੀਂ ਬੜੀ ਜਗ੍ਹਾ ਛਾਪੇਮਾਰੀ ਕੀਤੀ ਆ ਰਾਜਸਥਾਨ ਚ ਕੀਤੀ ਆ ਦਿੱਲੀ ਚ ਕੀਤੀ ਆ ਹਿਮਾਚਲ ਚ ਕੀਤੀ ਆ ਹਰਿਆਣਾ ਚ ਕੀਤੀ ਆ ਛਾਪੇਮਾਰੀ ਕਿੱਥੇ ਕੀਤੀ ਹੁਣ ਇਹਨਾਂ ਨੂੰ ਪਤਾ ਹੋਊਗਾ ਜੀ ਖਾਲਸਾ ਜੀ ਸਾਡੇ ਨਾਲ ਫੋਨ ਲਾਈਨ ਤੇ ਨੇ ਜੀ ਖਾਲਸਾ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ ਖਾਲਸਾ ਜੀ ਵਾਹਿਗੁਰੂ ਹਰੀ ਖਾਲਸਾ ਜੀ ਹੈਲੋ ਖਾਲਸਾ ਜੀ ਆਵਾਜ਼ ਆ ਰਹੀ ਹੈ ਸ਼ਾਇਦ ਕਿਸੇ ਕਾਰਨ ਕਰਕੇ ਖਾਲਸਾ ਜੀ ਨਾਲ ਸੰਪਰਕ ਜਿਹੜਾ ਉਹ ਨਹੀਂ ਹੋ ਸਕਿਆ ਤੁਹਾਡਾ ਪੱਟੀ ਸਾਹਿਬ ਅੱਜ ਦੀਆਂ ਚਰਚਿਤ ਖਬਰਾਂ 'ਤੇ ਟਿੱਕਾ ਟਿੱਪਣੀ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ ਜੀ ਬਹੁਤ ਬਹੁਤ ਧੰਨਵਾਦ ਪੱਟੀ ਸਾਹਿਬ ਇਹ ਸਨ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਜੀ ਪੱਟੀ ਮੇਰੇ ਸਹਿਯੋਗੀ ਅਤੇ ਇਸ ਤੋਂ ਬਾਅਦ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਵਕਤ ਹੋ ਰਿਹਾ ਸਾਥੀਓ ਇੱਕ ਬ੍ਰੇਕ ਦਾ ਬ੍ਰੇਕ ਤੋਂ ਬਾਅਦ ਪ੍ਰੋਗਰਾਮ ਸ਼ਮਾਦਾਨ ਦੇ ਅਗਲੇ ਭਾਗ ਦੇ ਵਿੱਚ ਸ਼ਿਰਕਤ ਕਰਨਗੇ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਜੀ ਢਿੱਲੋਂ ਅਤੇ ਉਹਨਾਂ ਨਾਲ ਗੱਲਬਾਤ ਕਰਨਗੇ ਸਵਰਨ ਸਿੰਘ ਦਾਨੇਵਾਲੀਆ ਬਾਈ ਜੀ ਨਵੀਂ DD15 ਚਲਾਉਂਦੇ ਜਾਂ ਪੈਕਾਰ ਮੈਕਸ ਫੋਰਸ ਕਮਿੰਸ ISX ਵੋਲਵੋ ਮਰਸੀਡੀਜ਼ ਸਪ੍ਰਿੰਟਰ ਜਿਹੀ ਮੋਟਰ ਹੋਵੇ ਤੇਲ ਹੋਰ ਓਰੀਜਿਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ ਆ ਜਾਓ ਫਿਰ ਕੁਇਕ ਟਰੱਕ ਲਿਊਬ ਟਰੱਕ ਸਰਵਿਸਿੰਗ ਵਾਹ ਭਾਈ ਵਾਹ ਕੋਈ ਅਪੁਆਇੰਟਮੈਂਟ ਨਹੀਂ ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ ਐਗਜ਼ਿਟ 268 ਔਨ ਹਾਈਵੇ 401 ਔਰ ਐਗਜ਼ਿਟ 5 ਔਨ QEW ਕੁਇਕ ਟਰੱਕ ਲਿਊਬ ਖੁਸ਼ ਹੋ ਕੇ ਪਰਤੋਗੇ ਮੰਨ ਲਓ 100% pure grantiwale gehne lain layi pahuncho 1900 by 0606 QTL because we care. ਮੈਨੂੰ ਬਸ ਇੱਕ ਗੱਲ ਦੱਸ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ ਇਹਦਾ ਰਾਜ਼ ਕੀ ਹੈ
ਇਹਦਾ ਰਾਜ਼ ਹੈ ਅਰਲਿੰਗਟਨ ਫਿਊਲ ਸਟਾਪ। ਅਰਲਿੰਗਟਨ ਫਿਊਲ ਸਟਾਪ 1801 ਪਾਇਨੀਅਰ ਸਟਰੀਟ ਹਾਈਵੇ ਐਗਜ਼ਿਟ 208 ਤੇ, ਜਿੱਥੇ ਤੁਹਾਨੂੰ ਫ੍ਰੀ ਕਾਫੀ, ਫ੍ਰੀ ਫੈਕਸ ਸਰਵਿਸ, ਫ੍ਰੀ ਟਰੱਕ ਪਾਰਕਿੰਗ, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360-652-6066 ਯਾਨੀ 360-652-6066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। ਸੈਕਿੰਡ ਲੋਕੇਸ਼ਨ ਲੋਸਟ ਹਿੱਲ ਟ੍ਰੈਵਲ ਸੈਂਟਰ 14814 ਐਲੋਮ ਸਟਰੀਟ ਲੋਸਟ ਹਿਲਸ। ਫੋਨ ਨੰਬਰ 601-8797-2354। ਹੁਣ ਰੀਫਰੈਸ਼ ਟ੍ਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 acres ਦੇ ਇਸ ਕੰਪਲੈਕਸ ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ। ਰੀਫਰੈਸ਼ ਟ੍ਰੈਵਲ ਪਲਾਜ਼ਾ TA ਮਡੇਰਾ, ਐਗਜ਼ਿਟ 144 ਹਾਈਵੇ 99, ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ ਐਟ 559-964-7787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ ਪਾਇਲਟ ਟਰੱਕ ਸਟਾਪ 99 ਐਂਡ ਟੈਫਟ ਹਾਈਵੇ ਤੇ।